ਦਰਸ਼ਕਾਂ ਵਾਸਤੇ ਉਹ ਜਲਦੀ ਹੀ ਸਾਨੂੰ ਜੁਆਇਨ ਕਰਨਗੇ। ਉਹਨਾਂ ਦਾ ਮੈਸੇਜ ਤੇ ਆ ਗਿਆ ਸੀਗਾ ਕਿ ਉਹ ਆ ਰਹੇ ਆ, ਪਰ ਜਦ ਤੱਕ ਆ ਨਹੀਂ ਜਾਂਦੇ ਉਦੋਂ ਤੱਕ ਅਸੀਂ ਕੁਛ ਨਾ ਕੁਛ ਤੁਹਾਡੇ ਨਾਲ ਗੱਲਬਾਤ ਜ਼ਰੂਰ ਕਰਦੇ ਰਵਾਂਗੇ। ਸੋ ਜਿਹੜੀਆਂ ਮਾਰਕੀਟ ਦੀਆਂ ਗੱਲਾਂ ਨੇ ਉਹ ਤੇ ਤੁਹਾਡੀਆਂ ਉੱਦਾਂ ਦੀਆਂ ਉੱਦਾਂ ਨੇ, ਕੋਈ ਵੱਧ ਘੱਟ ਤੇ ਹਲੇ ਸਾਨੂੰ ਦੇਖਣ 'ਚ ਆਇਆ ਨਹੀਂ ਗਾ। ਮਾਰਕੀਟ ਜਿਹੜੀ ਹੈ ਅਸੀਂ ਦੇਖ ਰਹੇ ਹਾਂ ਕਿ ਦਿਨੋਂ ਦਿਨ ਉਹ ਉਤਾਰ ਚੜਾਅ ਵੱਲ ਜਾ ਰਹੀ ਹੈ, ਚੜਾਅ ਵੱਲ ਜਾ ਰਹੀ ਹੈ ਤੇ ਕੀਮਤਾਂ ਜਿਹੜੀਆਂ ਮਕਾਨਾਂ ਦੀਆਂ ਵੱਧਦੀਆਂ ਦਿਖ ਰਹੀਆਂ ਨੇ। ਅਸੀਂ ਕੱਲ੍ਹ ਇੱਕ ਤੁਹਾਡੇ ਨਾਲ ਕੋ ਓਨਰਸ਼ਿਪ ਦਾ ਆਫਰ ਪੇਸ਼ ਕੀਤਾ ਸੀਗਾ ਕਿ ਜੇ ਕਿਸੇ ਪਰਿਵਾਰ ਦੇ ਕੋਲ ਡਾਊਨ ਪੇਮੈਂਟ ਦੀ ਘਾਟ ਹੈਗੀ ਆ ਪਰ ਉਹ 80% ਮੋਰਗੇਜ ਵਾਸਤੇ ਕੁਆਲੀਫਾਈ ਕਰ ਸਕਦੇ ਆ ਤਾਂ ਉਹਨਾਂ ਨਾਲ ਅਸੀਂ ਐਕੁਇਟੀ ਸ਼ੇਅਰਿੰਗ ਦਾ ਪ੍ਰੋਗਰਾਮ ਅਰੇਂਜ ਕਰਵਾ ਸਕਦੇ ਹਾਂ। ਜੇ ਤੁਹਾਡੇ ਕੋਲ 5% ਹੈ ਤਾਂ ਅਸੀਂ 15% ਪਾ ਕੇ ਤੁਹਾਨੂੰ 20% ਡਾਊਨ ਪੇਮੈਂਟ ਕਰਾ ਦਾਂਗੇ। ਇਹ ਆਫਰ ਪਤਾ ਨਹੀਂ ਕਿੰਨੀ ਦੇਰ ਤੱਕ ਚੱਲਣਾ। ਸੋ ਜੇ ਤੁਸੀਂ ਇਹਦੇ ਬਾਰੇ ਕੋਈ ਸਾਨੂੰ ਸਵਾਲਾਤ ਜਵਾਬ ਕਰਨੇ ਹੈਗੇ ਤੁਹਾਡੇ ਨਾਲ ਗੱਲ ਕਰ ਸਕਦੇ ਹੋ। 647 815 18 ਤੇ ਨੰਬਰ ਅਸੀਂ ਟਿਕਟੋਕ ਦੇ ਉੱਤੇ ਤੇ ਲਾ ਦਿੱਤਾ ਤੇ ਇੱਧਰਲੇ ਪਾਸੇ ਹਲੇ ਅਸੀਂ ਲਾਇਆ ਨਹੀਂ ਗਾ। ਕੋਸ਼ਿਸ਼ ਕਰਾਂਗੇ ਕਿ ਅਸੀਂ ਉਹਨੂੰ ਇੱਥੇ ਵੀ ਜਲਦੀ ਅਪਡੇਟ ਕਰ ਦਈਏ। 6478001518 ਸਾਡੇ ਸਟੂਡੀਓ ਦਾ ਨੰਬਰ ਹੈ। ਤੁਸੀਂ ਇੱਥੇ ਸਾਨੂੰ ਕਾਲ ਕਰਕੇ ਸਾਡੇ ਨਾਲ ਡਿਸਕਸ ਕਰ ਸਕਦੇ ਹੋ ਜੇ ਤੁਹਾਨੂੰ ਉਸ ਪ੍ਰੋਗਰਾਮ ਬਾਰੇ ਕੋਈ ਜਾਣਕਾਰੀ ਚਾਹੀਦੀ ਹੈਗੀ ਹੈ। ਸਾਡੇ ਨਾਲ ਜਿਹੜੇ ਅਸੀਂ ਗੈਸਟ ਦੀ ਅੱਜ ਐਕਸਪੈਕਟੇਸ਼ਨ ਕਰ ਰਹੇ ਹਾਂ ਜੀ, ਉਹਨਾਂ ਦਾ ਨਾਮ ਹੈ ਗੁਰਲੀਨ ਔਜਲਾ। 4-ਵੇ ਇਮੀਗ੍ਰੇਸ਼ਨ ਦੇ ਨਾਲ ਉਹ ਸੰਬੰਧ ਰੱਖਦੇ ਆ। ਜਿੱਦਾਂ ਹੀ ਉਹ ਸਕਰੀਨ ਤੇ ਆਉਂਦੇ ਆ ਜੀ ਤੁਹਾਡੇ ਨਾਲ ਰੂਬਰੂ ਕਰਾ ਦਾਂਗੇ ਉਹਨਾਂ ਨੂੰ। ਜੇ ਤੁਸੀਂ ਕਾਲ ਕਰਨੀ ਹੋਏ 639 998 1992 ਤੇ ਕਾਲ ਕਰ ਸਕਦੇ ਹੋ। ਤੇ ਇਸ ਤੋਂ ਪਹਿਲਾਂ ਕਿ ਅਸੀਂ ਅੱਗੇ ਜਾਈਏ, ਹਮੇਸ਼ਾ ਦੀ ਤਰ੍ਹਾਂ ਅਸੀਂ ਆਪਣੇ ਸੁਣਨ ਵਾਲਿਆਂ ਨੂੰ, ਦੇਖਣ ਵਾਲਿਆਂ ਨੂੰ ਲੱਖ ਲੱਖ ਮੁਬਾਰਕਬਾਦ ਦੇਣੀ ਚਾਹਾਂਗੇ ਜੇ ਅੱਜ ਉਹ ਆਪਣਾ ਜਨਮ ਦਿਨ ਮਨਾ ਰਹੇ ਆ, ਐਨੀਵਰਸਰੀ ਮਨਾ ਰਹੇ ਆ, ਜਾਂ ਉਹਨਾਂ ਦੇ ਘਰ ਦੇ ਵਿੱਚ ਨਵ ਜਨਮੇ ਦੀਆਂ ਖੁਸ਼ੀਆਂ ਦਾ ਮਾਹੌਲ ਹੋਇਆ। ਅਸੀਂ ਉਹਨਾਂ ਲੋਕਾਂ ਨੂੰ ਵੀ ਵਧਾਈਆਂ ਦੇਣਾ ਚਾਹਾਂਗੇ ਜਿਨ੍ਹਾਂ ਨੇ ਆਪੋ ਆਪਣੇ ਮਕਾਨਾਂ ਦੀਆਂ ਕਲੋਜ਼ਿੰਗਾਂ ਕਰਾ ਲਿੱਤੀਆਂ ਤੇ ਉੱਥੇ ਮੂਵ ਇਨ ਕਰ ਗਏ। ਬਹੁਤ ਬਹੁਤ ਮੁਬਾਰਕਬਾਦ ਤੁਹਾਨੂੰ। ਤੇ ਉਹਨਾਂ ਸੱਜਣਾਂ ਨੂੰ ਵੀ ਮੁਬਾਰਕਬਾਦ ਦੇਣੀ ਚਾਹਾਂਗੇ, ਦਰਸ਼ਕਾਂ ਨੂੰ, ਜਿਨ੍ਹਾਂ ਨੇ ਆਪਣੀ ਆਮਦਨ ਨੂੰ ਇੱਕ ਢੁਕਵੀਂ ਇੰਸ਼ੋਰੈਂਸ ਪਾਲਿਸੀ ਲੈ ਕੇ ਸੁਰੱਖਿਅਤ ਕਰ ਲਿਆ ਤਾਂ ਕਿ ਜੇ ਕਦੇ ਰੱਬ ਨਾ ਕਰੇ ਕੋਈ ਔਖੀ ਘੜੀ ਪਰਿਵਾਰ 'ਤੇ ਆਏ ਤੇ ਉਹਨਾਂ ਨੂੰ ਵਿੱਤੀ ਮਦਦ ਮਿਲ ਸਕੇ, ਉਹਨਾਂ ਨੂੰ ਥੋੜ੍ਹਾ ਸਮਾਂ ਮਿਲ ਸਕੇ ਕਿ ਉਹ ਆਪਣੇ ਪੈਰਾਂ 'ਤੇ ਖੜ੍ਹੇ ਹੋ ਜਾਣ। ਇੰਸ਼ੋਰੈਂਸ ਬਾਰੇ ਤੁਸੀਂ ਕੋਈ ਜਾਣਕਾਰੀ ਲੈਣੀ ਹੈ ਤਾਂ ਸਾਡੇ ਕੋਲ ਕਮਲਜੀਤ ਬੋਲਾ ਜੀ ਨੇ ਕੱਲ੍ਹ ਸੈਟਰਡੇ ਨੂੰ ਆਉਣਾ। ਤੁਸੀਂ ਉਹਨਾਂ ਦੇ ਨਾਲ ਉਹਨਾਂ ਦੀ ਵੀਡੀਓ ਦੇਖ ਸਕਦੇ ਹੋ, ਉਹਨਾਂ ਦਾ ਸੰਪਰਕ ਕਰ ਸਕਦੇ ਹੋ। ਤੇ ਨਾਲ ਹੀ ਸਾਡੇ ਨਾਲ ਸਰਬਜੀਤ ਲੁੱਦੜ ਨੇ ਆਉਣਾ ਜਿਹੜੇ ਕਿ ਆਪ ਇੱਕ ਵੱਡੀ ਟੀਮ ਨੂੰ ਓਨ ਕਰਦੇ ਆ। ਉਹਨਾਂ ਦੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਤੁਹਾਡੀਆਂ ਸਾਰੀਆਂ ਗੱਲਾਂ ਦਾ ਉਹ ਜਿਹੜਾ ਕੋਈ ਨਾ ਕੋਈ ਤੁਹਾਨੂੰ ਜਵਾਬ ਜ਼ਰੂਰ ਦੇਣਗੇ। ਸੋ ਤੁਸੀਂ ਉਹਨਾਂ ਦੇ ਨਾਲ ਰੀਚ ਆਊਟ ਕਰ ਸਕਦੇ ਹੋ। ਤੇ ਅਸੀਂ ਉਹਨਾਂ ਲੋਕਾਂ ਨੂੰ ਵੀ ਮੁਬਾਰਕਬਾਦ ਦੇਵਾਂਗੇ ਆਪਣੇ ਅਕਬਰ ਵਾਰੀ ਸਾਹਿਬ ਵੱਲੋਂ ਜਿਹੜੇ ਕਿ ਆਪਣੀ ਗੱਡੀ 'ਚ ਚਾਬੀ ਲਾ ਕੇ ਗੇਅਰ ਪਾਉਣ ਤੋਂ ਪਹਿਲਾਂ ਇਹ ਯਕੀਨੀ ਬਣਾ ਲੈਂਦੇ ਆ ਕਿ ਉਹਨਾਂ ਦੀ ਜਿਹੜੀ ਕਾਰ ਆ ਰੋਡ ਵਰਦੀ ਆ ਤੇ ਰੋਡ ਉੱਤੇ ਜਾ ਕੇ ਕਿਸੇ ਹੋਰ ਨੂੰ ਇਹ ਜਾਨੀ ਮਾਲੀ ਨੁਕਸਾਨ ਨਹੀਂ ਪਹੁੰਚਾਏਗੀ। ਉਹ ਕਹਿੰਦੇ ਆ ਕਿ ਵਹੀਕਲ ਸੇਫਟੀ ਜਿਹੜੀ ਆ ਸਾਡੇ ਆਪਣੇ ਹੱਥ 'ਚ ਆ। ਅੱਜ ਸਵੇਰ ਦਾ ਇੱਕ ਐਕਸੀਡੈਂਟ ਹੋਇਆ ਬਰੈਂਪਟਨ ਦੇ ਵਿੱਚ, ਸੈਂਡਲਵੁੱਡ ਤੇ ਬ੍ਰੈਮਲੀ ਰੋਡ ਦੇ ਕੋਲ 3 ਕਾਰਾਂ ਦਾ ਐਕਸੀਡੈਂਟ ਹੋਇਆ ਜਿਹਦੇ ਵਿੱਚ ਕਿ ਇੱਕ ਔਰਤ ਦੱਸਿਆ ਜਾਂਦਾ ਹੈ ਕਿ ਜਿਹੜੀ ਜੀਪ ਦੇ ਵਿੱਚ ਬੈਠੀ ਸੀ ਉਹਦੀ ਡੈਥ ਹੋ ਗਈ ਹੈ। ਸੋ ਪੁਲਿਸ ਨੇ ਉਹ ਜਿਹੜਾ ਇਲਾਕਾ ਹੈਗਾ ਸਾਰਾ ਸੈਂਡਲਵੁੱਡ ਬ੍ਰੈਮਲੀ ਦਾ ਉਹ ਬੰਦ ਕੀਤਾ ਹੋਇਆ ਤੇ ਉਹਦੇ ਤੇ ਜਿਹੜੀ ਹੈ ਇਨਵੈਸਟੀਗੇਸ਼ਨ ਜਾਰੀ ਹੈ। ਪਰ ਦੇਖ ਲਓ ਕਿ ਕਿਸੇ ਨਾ ਕਿਸੇ ਦੀ ਕੁਝ ਸਕਿੰਟਾਂ ਦੀ ਲਾਪਰਵਾਹੀ ਜਾਂ ਕਾਰ ਦੀ ਰੋਡ ਵਰਦੀਨੈਸ ਨਾ ਹੋਣ ਦੀ ਵਜ੍ਹਾ ਕਰਕੇ ਸ਼ਾਇਦ ਇਹ ਐਕਸੀਡੈਂਟ ਹੋਇਆ ਹੋਵੇ। ਅਕਬਰ ਵਾਰੀ ਸਾਹਿਬ ਇਹ ਤੁਹਾਨੂੰ ਮਸ਼ਵਰਾ ਦਿੰਦੇ ਆ ਕਿ ਕਾਰਾਂ ਦੇ ਵਿੱਚ ਜਾਂ ਜਿਹੜਾ ਵੀ ਕਮਰਸ਼ੀਅਲ ਵਹੀਕਲ ਹੈ ਸਭ ਤੋਂ ਵੱਡੀ ਟਿਕਟ ਤੁਹਾਨੂੰ ਮਿਲਦੀ ਹੈ ਜੇ ਤੁਹਾਡੀ ਕਾਰ ਦੇ ਵਿੱਚ ਵਾਸ਼ਰ ਫਲੂਇਡ ਨਾ ਪਿਆ ਹੋਵੇ। ਵਾਸ਼ਰ ਫਲੂਇਡ ਇਸ ਲਈ ਜ਼ਰੂਰੀ ਹੈ ਕਿ ਤੁਸੀਂ ਉਹਨੂੰ ਜ਼ਰੂਰ ਚੈੱਕ ਕਰ ਲਓ। ਦੂਸਰੀ ਗੱਲ, ਬ੍ਰੇਕਾਂ ਬਾਰੇ ਕਰਦੇ ਆ ਕਿ ਬ੍ਰੇਕਾਂ ਤੁਹਾਡੇ ਠੀਕ ਹੋਣੀਆਂ ਚਾਹੀਦੀਆਂ। ਇਹ ਅਸੀਂ ਉਹਨਾਂ ਦਾ ਮੈਸੇਜ ਇਸ ਲਈ ਦਿੰਦੇ ਹਾਂ ਕਿ ਸਾਨੂੰ
ਬੜੀ ਖੁਸ਼ੀ ਹੋਏਗੀ ਜੇ ਤੁਸੀਂ ਆਪਣੇ ਘਰ ਅੱਜ ਸੁਰੱਖਿਅਤ ਤੇ ਹਮੇਸ਼ਾ ਲਈ ਸੁਰੱਖਿਅਤ ਵਾਪਸ ਪਹੁੰਚੋ ਤੇ ਹੋਰ ਲੋਕਾਂ ਨੂੰ ਵੀ ਘਰ ਸੁਰੱਖਿਅਤ ਵਾਪਸ ਜਾਣ ਦਿਓ। ਇੱਕ ਤਾਜ਼ੀ ਖਬਰ ਹੈ ਜੀ ਕਿ ਜਿਹੜਾ ਕੰਪੀਟੀਸ਼ਨ ਬਿਊਰੋ ਹੈ ਉਹਨੇ ਡੋਮੀਨੀਅਨ ਲੈਂਡਿੰਗ ਸੈਂਟਰ ਦੇ ਅਗੇਂਸਟ ਕੋਈ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਡੋਮੀਨੀਅਨ ਲੈਂਡਿੰਗ ਸੈਂਟਰ ਇੱਕ ਬੜਾ ਵੱਡਾ ਅਦਾਰਾ ਜਿਹੜੇ ਮੌਰਗੇਜ ਕਰਦੇ ਆ ਤੇ ਇਹਨਾਂ ਦਾ ਕੋਈ ਹੈਗਾ ਜੀ, ਕੋਈ ਕਹਿੰਦੇ ਕਿ ਕੋਈ ਅਲੈਜਡ ਹੈਗੇ ਆ, ਸ਼ੱਕ ਕੀਤਾ ਜਾ ਰਿਹਾ ਕਿ ਇਹ ਐਂਟੀ ਕੰਪੈਟੀਟਿਵ ਕੰਡਕਟ ਇਹਨਾਂ ਦਾ ਜਿਹੜਾ ਹੈਗਾ ਬਾਏ ਬ੍ਰੋਕਰ ਨੈਟਵਰਕ ਡੋਮੀਨੀਅਨ ਲੈਂਡਿੰਗ ਸੈਂਟਰ ਵੱਲੋਂ ਕੀਤਾ ਜਾ ਰਿਹਾ। ਔਰ ਇਹ ਕਹਿੰਦੇ ਆ ਕਿ ਉਹਦੀਆਂ ਡਿਟੇਲਾਂ ਸਾਨੂੰ ਮੁਹੱਈਆ ਨਹੀਂ ਕਰਾਈਆਂ ਗਈਆਂ ਤੇ ਬਿਊਰੋ ਨੇ ਇਹ ਨੋਟ ਕੀਤਾ ਕਿ ਕਰੰਟਲੀ ਉੱਥੇ ਕੋਈ ਇਸ ਵਕਤ ਕੋਈ ਕਨਕਲੂਜਨ ਨਹੀਂਗਾ ਕਿ ਉਹ ਕੋਈ ਗਲਤ ਕੰਮ ਕਰ ਰਹੇ ਆ, ਪਰ ਇਨਕੁਆਇਰੀ ਟ੍ਰਿਗਰ ਹੋਈ ਹੈ ਤੇ ਇਹਦੇ ਕੋਈ ਨਾ ਕੋਈ ਆਊਟਕਮ ਜਿਹੜੀ ਆ ਉਹ ਠੀਕ ਹੀ ਨਿਕਲੇਗੀ। ਬਿਊਰੋ ਜਿਹੜਾ ਹੈਗਾ ਕੰਪੀਟੀਸ਼ਨ ਬਿਊਰੋ ਇੱਕ ਇਹੋ ਜਿਹਾ ਅਦਾਰਾ ਹੈ ਜਿਹੜਾ ਕਿ ਕੰਪੀਟੀਸ਼ਨ ਨੂੰ ਐਨਕਰੇਜ ਕਰਦਾ ਤੇ ਇਹੋ ਜਿਹੀਆਂ ਪ੍ਰੈਕਟਿਸਿਸ ਜਿਹੜੀਆਂ ਕਿ ਕਿਸੇ ਚੀਜ਼ ਨੂੰ ਕੰਪੀਟ ਹੋਣ ਤੋਂ ਰੋਕਦੀਆਂ ਨੇ ਉਹਨਾਂ ਦੇ ਖਿਲਾਫ ਇਹ ਐਕਸ਼ਨ ਲੈਂਦਾ। ਸੋ ਬਿਊਰੋ ਨੂੰ ਹੋਰ ਜਾਣਕਾਰੀ ਇਹਦੇ ਵਾਸਤੇ ਚਾਹੀਦੀ ਹੈ ਕਿ ਇਹ ਕੀ ਹੈਗਾ, ਕਿ ਇਹਨਾਂ ਦੀਆਂ ਜਿਹੜੀ ਸਪੋਰਟਿੰਗ ਡਾਕੂਮੈਂਟਸ ਕੀ ਸਬਮਿਟ ਕੀਤੇ ਜਾਂਦੇ ਆ। ਸੋ ਉਹ ਕੋਈ ਉਹਨਾਂ ਦੇ ਪ੍ਰੈਕਟਿਸ ਹੈਗੀਆਂ ਜਿਨ੍ਹਾਂ ਨੂੰ ਉਹ ਕਲੋਜ਼ਲੀ ਐਗਜ਼ਾਮਿਨ ਕਰਨਗੇ ਤਾਂ ਕਿ ਪਤਾ ਲੱਗ ਜਾਏ ਕਿ ਜਿਹੜੀ ਇਹ ਟੈਕਨੋਲੋਜੀ ਯੂਜ਼ ਕਰਦੇ ਆ, ਜੋ ਵੀ ਕਰਦੇ ਆ, ਉਹ ਕਿੱਦਾਂ ਯੂਜ਼ ਕਰਦੇ, ਠੀਕ ਹੈ। ਸੋ ਡੋਮੀਨੀਅਨ ਲੈਂਡਿੰਗ ਜਿਹੜਾ ਇਹ ਸੈਂਟਰਸ ਹੈਗੇ ਆ ਇਹਨਾਂ ਦੀ ਇਸ ਕੰਟਰੀ ਦਾ ਇੱਕ ਲੀਡਿੰਗ ਨੈਟਵਰਕ ਆਫ ਮੌਰਗੇਜ ਪ੍ਰੋਫੈਸ਼ਨਲਸ, ਇਹਦੇ 'ਚ 8000 ਤੋਂ ਜ਼ਿਆਦਾ ਏਜੰਟ ਹੈਗੇ ਆ, 540 ਲੋਕੇਸ਼ਨਾਂ ਤੋਂ ਜ਼ਿਆਦਾ ਇਹਨਾਂ ਦੀਆਂ ਲੋਕੇਸ਼ਨਾਂ ਨੇ। ਸੋ ਕੰਪਨੀ ਆਪਰੇਟਸ ਥਰੂ ਡੋਮੀਨੀਅਨ ਲੈਂਡਿੰਗ ਸੈਂਟਰਸ ਐਜ਼ ਵੈਲ ਐਜ਼ 3 ਮੇਨ ਸਬਸਿਡੀਅਰੀਜ਼ ਜਿਵੇਂ ਕਿ MCC ਮੌਰਗੇਜ ਸੈਂਟਰ ਕੈਨੇਡਾ, MA ਮੌਰਗੇਜ ਆਰਕੀਟੈਕਟ ਇੰਕ ਐਂਡ ਨਿਊਟਨ ਕਨੈਕਟੀਵਿਟੀ ਸਿਸਟਮ ਇੰਕ, ਜਿਹੜੇ ਕਿ ਕੰਪਨੀ ਦੇ ਪ੍ਰੋਪਰਾਈਟਰੀ ਕਨੈਕਟੀਵਿਟੀ ਪਲੇਟਫਾਰਮ ਜਿਹੜਾ ਵੈਲੋਸਿਟੀ ਦੇ ਥਰੂ ਇਹ ਆਪਣੀਆਂ ਡੀਲਾਂ ਵਗੈਰਾ ਇਹ ਸਬਮਿਟ ਕਰਦੇ ਆ। ਪਿਛਲੇ ਸਾਲ ਦੇ ਉੱਤੇ DLC ਨੈਟਵਰਕ ਦੇ ਬ੍ਰੋਕਰਸ ਨੇ ਕੋਈ 70.6 ਬਿਲੀਅਨ ਡਾਲਰ ਦੀ ਰੈਜ਼ੀਡੈਂਸ਼ੀਅਲ ਮੌਰਗੇਜ ਜਿਹੜੀ ਆ ਉਹ ਓਰੀਜਨ ਕਰਵਾਈ ਸੀਗੀ। ਸੋ ਜਿਹੜੀ ਇਹ ਕੈਨੇਡੀਅਨ ਮੌਰਗੇਜ ਟ੍ਰੈਂਡ ਹੈਗੇ ਆ, ਇਹ DLC ਦੇ ਕੋਲ ਇਹਨਾਂ ਨੇ ਕੋਸ਼ਿਸ਼ ਕੀਤੀ ਕਿ ਇਹਨਾਂ ਨੂੰ ਕੋਈ ਸਟੇਟਮੈਂਟ ਮਿਲ ਜਾਵੇ, ਪਰ ਉਹਨਾਂ ਨੇ ਹਾਲੇ ਤੱਕ ਨਹੀਂ ਦਿੱਤੀ। ਸਿਰਫ ਇੰਨਾ ਹੀ ਕਿਹਾ ਕਿ ਉਹ ਕੰਪੀਟੀਸ਼ਨ ਬਿਊਰੋ ਦੇ ਨਾਲ ਪੂਰੇ ਤਰੀਕੇ ਨਾਲ ਸਹਿਯੋਗ ਦੇਣਗੇ ਤੇ ਜੋ ਵੀ ਆਰਡਰ ਹੋਏਗਾ ਉਹਦੇ ਨਾਲ ਉਹ ਆਪਣੀ ਰਜ਼ਾਮੰਦੀ ਇਜ਼ਹਾਰ ਕਰਨਗੇ। ਤੇ DLC ਡੋਮੀਨੀਅਨ ਲੈਂਡਿੰਗ ਸੈਂਟਰ ਹੈ, ਉਹਨੇ ਇਹ ਵੀ ਕਿਹਾ ਕਿ ਅਸੀਂ ਇਹ ਯਕੀਨ ਨਹੀਂ ਕਰਦੇ ਕਿ ਵੀ ਕਿਹੜੀ ਸਾਡੀ ਇਹ ਕਿਸੇ ਮਾਰਕੀਟ ਡੋਮੀਨੈਂਟ ਹੈਗੀ ਹੈ, ਤੇ ਅਸੀਂ ਇਹ ਵੀ ਨਹੀਂ ਬਿਲੀਵ ਕਰਦੇ ਕਿ ਅਸੀਂ ਕਿਸੇ ਵੀ ਐਂਟੀ ਕੰਪੈਰੀਟਿਵ ਕੰਡਕਟ ਦੇ ਵਿੱਚ ਹਿੱਸਾ ਲੈਂਦੇ ਹਾਂ। ਸੋ ਜਿਹੜਾ ਕੰਪੀਟੀਸ਼ਨ ਬਿਊਰੋ ਹੈਗਾ, ਜਿਵੇਂ ਮੈਂ ਤੁਹਾਨੂੰ ਦੱਸਿਆ, ਇਹ ਇੰਡੀਪੈਂਡੈਂਟ ਲਾ ਐਨਫੋਰਸਮੈਂਟ ਏਜੰਸੀ ਹੈਗੀ ਹੈ in charge of regulating competitions in Canada and is responsible for ensuring that market operates in a competitive manner. So ਇਹ ਜਿਹੜੀ ਹੈ ਇਹ ਅੱਜ ਦੀ ਇੱਕ ਖਬਰ ਹੈਗੀ ਹੈ ਛੋਟੀ ਜੀ, ਤੇ ਹੁਣ ਡੋਮੀਨੀਅਨ ਲੈਂਡਿੰਗ ਦੇ ਉੱਤੇ ਜੋ ਵੀ ਸਾਨੂੰ ਖਬਰ ਮਿਲੇਗੀ ਅਸੀਂ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਾਂਗੇ, ਕਿਉਂਕਿ ਇਹ ਸਾਡੇ ਸਾਰਿਆਂ ਦੇ ਹਿੱਤ ਲਈ ਚੰਗਾ ਕਿ ਅਵੇਅਰ ਹੋਈਏ ਕਿ ਗੱਲਬਾਤ ਹੋ ਕੀ ਰਹੀ ਹੈ, ਚੱਲ ਕੀ ਰਿਹਾ, ਕਿਉਂਕਿ ਟ੍ਰੈਂਡ ਤੋਂ ਪਤਾ ਲੱਗਦਾ ਕਿ ਤੁਸੀਂ ਕਿੱਥੇ ਕਿਹਦੇ ਨਾਲ ਕਿੱਦਾਂ ਕੰਮ ਕਰਨਾ। ਜਿਹੜੀ ਅਸੀਂ ਕੱਲ ਗੱਲਬਾਤ ਕੀਤੀ ਸੀਗੀ ਉਹਦੇ ਬਾਰੇ ਮੈਨੂੰ ਇੱਕ ਦੋ ਸੱਜਣਾਂ ਨੇ ਕਿਹਾ ਕਿ ਹੁਣ ਥੋੜਾ ਜਿਹਾ ਉਹਦੇ ਤੇ ਹੋਰ ਡਿਟੇਲ ਦੇ ਵਿੱਚ ਦੱਸ ਦਿਓ ਕਿ ਉਹ ਜਿਹੜੀ ਕੰਪਨੀ ਹੈਗੀ ਆ ਉਹ ਕਿੱਦਾਂ ਤੇ ਕਿਉਂ ਪੈਸੇ ਦੇ ਰਹੀ ਹੈ ਤੇ ਉਹ ਪੈਸੇ ਬਣਾ ਕਿੱਦਾਂ ਰਹੀ ਹੈ। ਵੈਸੇ ਤਾਂ ਗੱਲ ਇਹ ਹੈ ਕਿ ਅਸੀਂ ਆਪਣੇ ਐਂਗਲ ਤੋਂ ਸੋਚੀਏ ਕਿ ਸਾਨੂੰ ਪੈਸੇ ਮਿਲ ਰਹੇ ਆ ਕਿ ਨਹੀਂ ਮਿਲ ਰਹੇ, ਕਿੱਦਾਂ ਮਿਲ ਰਹੇ ਆ। ਉਹ ਕਹਿੰਦੇ ਆ ਕਿ ਆਪਾਂ ਕਹਿੰਦੇ ਆ ਅੰਬ ਖਾਓ ਪੇੜ ਨਾ ਗਿਣੀਏ, ਪਰ ਜਿਹੜੇ ਬੰਦੇ ਪੇੜ ਗਿਣਨਾ ਚਾਹੁੰਦੇ ਆ ਹੁਣ ਉਹਨਾਂ ਨੂੰ ਮੈਂ ਕੀ ਜਵਾਬ ਦਿਆਂ। ਕੰਪਨੀ ਜਿਹੜੀ ਹੈ ਤੁਹਾਡੇ ਨਾਲ ਐਕੁਇਟੀ ਪਾਰਟਿਸਿਪੇਸ਼ਨ ਕਰਦੀ ਹੈ, ਉਹਦਾ ਮਤਲਬ ਇਹ ਹੈ ਕਿ ਜਿੰਨੀ ਤੁਸੀਂ ਐਕੁਇਟੀ ਪਾ ਸਕਦੇ ਹੋ। ਹੁਣ ਕਈ ਲੋਕੀ ਕੀ ਹੈ ਕਿ 5% ਦੇ ਉੱਤੇ ਕੁਆਲੀਫਾਈ ਨਹੀਂ ਕਰਦੇ, ਬੈਂਕ ਉਹਨਾਂ ਨੂੰ ਕਹਿੰਦਾ ਕਿ ਤੁਸੀਂ ਜੇ 80%
ਤੇ ਕੁਆਲੀਫਾਈ ਕਰ ਜਾਵੋ। ਤੁਸੀਂ 80% ਤੇ ਕੁਆਲੀਫਾਈ ਕਰਦੇ ਹੋ, 5 ਤੇ ਨਹੀਂ ਕਰਦੇ, 10 ਤੇ ਵੀ ਨਹੀਂ ਕਰਦੇ, ਵੀ ਤੁਹਾਨੂੰ ਐਡੀਸ਼ਨਲ ਮਨੀ ਲੈ ਕੇ ਆਉਣੀ ਪੈਣੀ ਆ। ਹੁਣ ਮਨੀ ਤੇ ਹੈ ਨਹੀਂ, ਡਾਊਨ ਪੇਮੈਂਟ ਅਵੇਲੇਬਲ ਨਹੀਂ ਹੈਗੀ। ਜੇ ਡਾਊਨ ਪੇਮੈਂਟ ਅਵੇਲੇਬਲ ਨਹੀਂ ਹੈਗੀ ਤੇ ਤੁਸੀਂ ਦੱਸੋ ਕਿ ਇਹਦਾ ਮਤਲਬ ਮਕਾਨ ਨਹੀਂ ਖਰੀਦ ਸਕਦੇ। ਹੁਣ ਜੇ ਤੁਸੀਂ 90% ਲੋਨ ਟੂ ਵੈਲਿਊ ਤੇ ਵੀ ਨਹੀਂ ਕੰਮ ਕਰ ਸਕਦੇ ਤਾਂ ਫਿਰ ਗੱਡੀ ਨਹੀਂ ਚੱਲਣੀ। ਜਾਂ ਮੰਨ ਲਓ ਤੁਸੀਂ 85% ਤੇ ਆ ਗਏ, ਸਿਰਫ 5% ਡਾਊਨ ਪੇਮੈਂਟ ਦੀ ਵਜ੍ਹਾ ਕਰਕੇ ਤੁਹਾਨੂੰ ਆਪਣਾ ਜਿਹੜਾ ਸੁਪਨੇ ਦਾ ਮਕਾਨ ਤੁਹਾਨੂੰ ਦਿਖ ਰਿਹਾ ਸਾਹਮਣੇ, ਤੁਸੀਂ ਉਹਨੂੰ ਮਿੱਟੀ ਕਰੀ ਜਾਂਦੇ ਹੋ। ਠੀਕ ਹੈ, ਤੋ ਇਹ ਕੰਪਨੀ ਜਿਹੜੀ ਹੈ ਤੁਹਾਨੂੰ ਜਿਹੜੇ ਵੀ ਪੈਸੇ ਚਾਹੀਦੇ ਆ 20% ਡਾਊਨ ਪੇਮੈਂਟ ਬਣਾਉਣ ਵਾਸਤੇ ਉਹ ਦਿੰਦੀ ਆ, ਪਰ ਮਿਨੀਮਮ 5% ਜੇ ਜੋ ਵੀ ਡਿਸਕ੍ਰਿਪਸ਼ਨ ਤੁਹਾਡੇ ਨਾਲ ਕਰਦੇ ਆ ਉਹਦੇ ਹਿਸਾਬ ਨਾਲ ਤੁਹਾਨੂੰ ਉਹਨਾਂ ਨੂੰ ਪੇਮੈਂਟ ਜ਼ਰੂਰ ਕਰਨੀ ਪੈਣੀ ਹੈ, ਕਿਉਂਕਿ ਜੇ ਨਾ ਕੀਤੀ ਤਾਂ ਫਿਰ ਮੁਸ਼ਕਲ ਹੋ ਜਾਣੀ। ਸੋ ਇਹਨਾਂ ਨੇ ਜਦੋਂ ਤੁਹਾਨੂੰ ਐਕੁਇਟੀ ਦੇਣੀ ਹੈ, ਉਸ ਤੋਂ ਬਾਅਦ ਇਹਨਾਂ ਨੇ ਤੁਹਾਡੇ ਨਾਲ ਆਰਾਮ ਨਾਲ ਬੈਠੇ ਰਹਿਣਾ, ਕਿਉਂਕਿ ਉਹਨਾਂ ਨੂੰ ਯਕੀਨ ਆ ਕਿ ਮਾਰਕੀਟ ਜਿਹੜੀ ਹੈ ਕਦੇ ਥੱਲੇ ਨਹੀਂ ਜਾਊਗੀ। ਠੀਕ ਹੈ ਜੀ, ਹਾਊਸਿੰਗ ਮਾਰਕੀਟ ਥੱਲੇ ਨਹੀਂ ਜਾਊਗੀ, ਇਹਨੂੰ ਯਕੀਨੀ ਮੰਨਦੇ ਹੋਏ ਉਹ ਤੁਹਾਨੂੰ ਪੈਸਾ ਦੇਣ ਨੂੰ ਤਿਆਰ ਹੈ, ਕਿਉਂਕਿ ਇਹ ਤੁਹਾਡੇ ਨਾਲ ਕੋ ਓਨਰਸ਼ਿਪ 'ਚ ਨੇ, ਇਹ ਡੈਟ ਨਹੀਂ ਗਾ। ਜੇ ਡੈਟ ਨਹੀਂ ਗਾ ਤਾਂ ਇਹਦੇ ਤੇ ਕੋਈ ਲੋਨ ਪੇਮੈਂਟ ਨਹੀਂ ਟ੍ਰਿਗਰ ਹੁੰਦੀ ਹੈ, ਕੋਈ ਤੁਹਾਡੇ ਕ੍ਰੈਡਿਟ ਉੱਤੇ ਡੈਟ ਨਹੀਂ ਕ੍ਰੀਏਟ ਹੁੰਦਾ। ਸੋ ਬੇਸਿਕਲੀ ਇੱਦਾਂ ਗੱਲ ਹੈ ਕਿ ਤੁਹਾਡੇ ਨਾਲ ਇੱਕ ਪਾਰਟੀ ਜੁੜ ਗਈ ਜਿਹੜੀ ਕਹਿੰਦੀ ਹੈ ਵੀ ਕੋਈ ਗੱਲ ਨਹੀਂ, ਤੇਰੇ ਕੋਲ ਪੈਸੇ ਨਹੀਂ ਹੈਗੇ ਤਾਂ ਮੈਂ ਇਹਦੇ 'ਚ ਬਚਦੇ ਪੈਸੇ ਪਾ ਦਿੰਦਾ, ਜੇ ਤੂੰ 80% ਤੇ ਕੁਆਲੀਫਾਈ ਕਰ ਸਕਦਾ ਤਾਂ 80% ਤੇ ਕੁਆਲੀਫਾਈ ਕਰ, ਤੇਰੇ ਕੋਲ 5% ਹੈਗੇ ਆ, ਬੈਂਕ 80% ਤੈਨੂੰ ਲੋਨ ਦੇਣ ਨੂੰ ਤਿਆਰ ਹੈ, ਆਹ ਫੜ 15%। ਹੁਣ ਉਹਨਾਂ ਨੇ ਤੁਹਾਨੂੰ ਇਹ ਕਹਿਣਾ ਹੈ ਕਿ 10 ਸਾਲ ਅਸੀਂ ਤੁਹਾਨੂੰ ਦਿੰਦੇ ਆ ਕਿ ਤੁਸੀਂ ਆਪਣਾ ਇਲਾਜ ਕਰ ਲਵੋ। 10 ਸਾਲਾਂ ਦੇ ਵਿੱਚ ਮਕਾਨਾਂ ਦੀਆਂ ਕੀਮਤਾਂ ਜਿਹੜੀਆਂ ਉਹ ਕਿੱਦਾਂ ਵੱਧਦੀਆਂ ਰਹੀਆਂ, ਸਾਨੂੰ ਸਾਰਿਆਂ ਨੂੰ ਇਹਦੇ ਬਾਰੇ ਪਤਾ। ਸੋ ਕਿ ਇਹ ਕੋਈ ਰਾਕਟ ਸਾਇੰਸ ਨਹੀਂ ਕਿ ਸਾਨੂੰ ਇਹ ਨਹੀਂ ਪਤਾ ਕਿ ਮਕਾਨਾਂ ਦੀ ਕੀਮਤਾਂ ਕਿੱਦਾਂ। ਇੱਕ ਅੱਧੇ ਸਾਲ ਦੇ ਵਿੱਚ ਜੇ ਕੀਮਤਾਂ ਥੱਲੇ ਡਿੱਗ ਜਾਂਦੀਆਂ, ਦੈਟ ਡਜ਼ ਨਾਟ ਮੀਨ ਕਿ ਜੀ ਮਾਰਕੀਟ ਜਿਹੜੀ ਹੈ ਬੜੀ ਬੁਰੀ ਹੈ, ਹਾਊਸਿੰਗ ਤੁਹਾਡਾ ਟਰਸਟ ਲੂਜ਼ ਹੋ ਜੇ। ਇਟ ਡਜ਼ਨਟ ਵਰਕ ਦੈਟ ਵੇ। ਸੋ ਕੁਛ ਨਾ ਕੁਛ ਸਾਲਾਂ ਬਾਅਦ ਹਰ ਇੱਕ ਫਾਈਨੈਂਸ਼ੀਅਲ ਸੈਟਅਪ ਜਿਹੜੀ ਹੈ ਉਹਨੂੰ ਇੱਕ ਝਟਕਾ ਲੱਗਦਾ ਹੀ ਲੱਗਦਾ। ਸੋ ਇਹਦੇ 'ਚ there's nothing new it, we all have been through this and we know that. ਸੋ ਇਸ ਕੰਪਨੀ ਨੂੰ ਇਹ ਯਕੀਨ ਹੈ ਕਿ ਕੀਮਤਾਂ ਜਿਹੜੀਆਂ ਇਹ ਵਧਣੀਆਂ ਤੇ ਤੁਸੀਂ ਕੁਝ ਸਾਲਾਂ ਬਾਅਦ ਆਪਣੇ ਮਕਾਨ ਉੱਤੇ ਪੋਜ਼ਿਟਿਵ ਐਕੁਇਟੀ ਰੱਖਣੀ ਹੈ। ਸੋ ਇਹਨਾਂ ਨੇ ਤੁਹਾਡੇ ਨਾਲ ਉਹ ਐਕੁਇਟੀ ਸ਼ੇਅਰ ਕਰਨੀ। ਸੋ ਕਿਉਂਕਿ ਇਹ ਲੋਨ ਨਹੀਂ ਗਾ, ਮੈਂ ਫੇਰ ਬਾਰ-ਬਾਰ ਕਹੀ ਜਾਣਾ, ਇਹ ਲੋਨ ਨਹੀਂ ਗਾ, ਇਹ ਇੱਕ ਹੋਰ ਬੰਦਾ ਆਰਗੇਨਾਈਜੇਸ਼ਨ ਤੁਹਾਡੇ ਨਾਲ ਕੋ-ਓਨ ਕਰ ਰਹੀ ਪ੍ਰਾਪਰਟੀ। ਇਹ ਉਹੀ ਗੱਲ ਹੈ ਕਿ ਦੋ ਪਰਿਵਾਰ ਰਲ ਕੇ ਤੁਹਾਡੇ ਨਾਲ ਮਕਾਨ ਖਰੀਦ ਰਹੇ ਆ। ਸੋ ਜੇ ਹੁਣ ਦੂਸਰਾ ਪਰਿਵਾਰ ਰਲ ਕੇ ਖਰੀਦ ਰਿਹਾ ਤੇ ਤੁਸੀਂ ਕਰਜ਼ਾ ਤਾਂ ਨਹੀਂ ਨਾ ਲਿਆ, ਉਹਨੇ ਵੀ ਮਕਾਨ ਦੇ ਵਿੱਚ ਸ਼ੇਅਰ ਖਰੀਦਿਆ। ਠੀਕ ਹੈ, ਜੇ ਜਿੰਨੇ ਪੈਸੇ ਉਹਨੇ ਪਾਏ, ਜੇ ਤੁਸੀਂ ਉਹਨੇ ਪਾਏ ਤਾਂ ਤੁਹਾਡਾ 50-50 ਪਾਰਟੀਸਪੇਸ਼ਨ ਹੋਊਗੀ। ਓਵਰ ਦਾ ਲੌਂਗ ਟਰਮ ਜਦੋਂ ਤੁਸੀਂ ਕਦੇ ਇਹ ਚਾਹੋ ਕਿ ਨਹੀਂ ਯਾਰ ਮੈਂ ਤਾਂ ਇਹ ਸੰਤੇ ਨੂੰ ਜਿਹੜਾ ਨਾ ਡੀਲ 'ਚੋਂ ਬਾਹਰ ਕੱਢਣਾ, ਠੀਕ ਹੈ, ਤੇ ਸੰਤੇ ਨੇ ਕਹਿਣਾ ਵੀ ਠੀਕ ਹੈ ਤੂੰ ਮੈਨੂੰ ਬਾਹਰ ਕੱਢਣਾ ਕੱਢ ਦੇ, ਤੇ ਇੱਦਾਂ ਕਰਦੇ ਆ ਕਿ ਆਪਾਂ ਇਹਦੇ ਤੇ ਫੇਅਰ ਮਾਰਕੀਟ ਐਪਰੀਸ਼ੀਏਸ਼ਨ ਕਰਵਾ ਲੈਂਦੇ ਹਾਂ। ਫੇਅਰ ਮਾਰਕੀਟ ਐਪਰੀਸ਼ੀਏਸ਼ਨ ਹੋ ਗਈ। ਹੁਣ ਸੰਤੇ ਨੇ ਮੌਰਗੇਜ ਪੇਮੈਂਟ ਨਹੀਂ ਕੀਤੀਆਂ, ਪੇਮੈਂਟ ਤੁਸੀਂ ਇਕੱਲੇ ਕਰਦੇ ਹੋ। ਹੁਣ ਜੇ ਤੁਹਾਡੀ ਮੰਨ ਲਓ ਤੁਹਾਨੂੰ ਲੱਗਿਆ ਕਿ ਤੁਸੀਂ ਯਾਰ 50 ਸਾਲਾਂ ਦੇ ਵਿੱਚ ਜਾਂ 7 ਸਾਲਾਂ 'ਚ $1 ਲੱਖ ਡਾਊਨ ਪੇਮੈਂਟ ਕਰ ਦਿੱਤਾ ਪ੍ਰਿੰਸੀਪਲ ਦੇ ਵਿੱਚ, ਠੀਕ ਹੈ, ਤੇ ਹੁਣ ਜੇ ਤੁਹਾਡੀ ਐਕੁਇਟੀ ਉਸ ਪਰਟੀਕੂਲਰ ਟਾਈਮ ਤੇ ਜਦੋਂ ਤੁਸੀਂ ਸੰਤੇ ਨੂੰ ਡੀਲ 'ਚੋਂ ਬਾਹਰ ਕੱਢਣਾ ਚਾਹੁੰਦੇ ਹੋ ਜੇ 8 ਲੱਖ ਦੀ ਬਣ ਗਈ, ਤੇ ਸੰਤੇ ਨੇ ਤੁਹਾਨੂੰ ਕਹਿਣਾ ਐਂ ਕਰ ਤੂੰ $1 ਲੱਖ ਆਪਣਾ ਰੱਖ ਲੈ, ਜਿਹੜਾ ਤੂੰ ਪੇ ਕੀਤਾ ਸੀਗਾ ਉਹ ਤੇਰਾ ਹੀ ਹੈ, ਤੇ ਬਾਕੀ ਜਿਹੜਾ 7 ਲੱਖ ਆ ਇਹਨੂੰ ਆਪਾਂ ਜਿਸ ਹਿਸਾਬ ਨਾਲ ਆਪਾਂ ਸ਼ੇਅਰ ਕੀਤੇ ਆ ਐਕੁਇਟੀ ਦੇ ਵਿੱਚ ਉੱਦਾਂ ਵੰਡ ਲੈਣੇ। ਹੁਣ ਜੇ ਤੁਸੀਂ ਦੋਨਾਂ ਨੇ 50-50% ਪੈਸੇ ਪਾਏ ਆ ਤਾਂ ਜੇ 7 ਲੱਖ ਦੀ ਐਕੁਇਟੀ ਹੈਗੀ ਆ ਤੇ $3.5 ਲੱਖ ਜਿਹੜਾ ਤੁਸੀਂ ਸੰਤੇ ਨੂੰ ਦੇ ਦਿਓ, $3.5 ਲੱਖ ਜਿਹੜਾ ਆਪ ਬੋਝੇ 'ਚ ਪਾ ਲਿਓ। ਤੁਹਾਡੇ ਕੋਲ ਜ਼ਿਆਦਾ ਪੈਸੇ ਆਏ ਕਿਉਂਕਿ ਤੁਹਾਨੂੰ ਉਹਨੇ $1 ਲੱਖ ਹੀ ਮੋੜਦਾ। ਤੁਸੀਂ ਬਣਾਏ 4.5, ਉਹਨੇ ਬਣਾਏ 3.5, ਠੀਕ ਹੈ ਜੀ। ਉਹ ਸੀੜੀਆਂ ਮਾਰਦਾ ਆਪਣੇ ਕੰਮ ਚਲਾ ਗਿਆ,
ਤੇ ਤੁਸੀਂ ਮਕਾਨ ਦੀ ਓਨਰਸ਼ਿਪ ਆਪਣਾ ਕਰਾ ਲਈ। ਸੋ ਇਹ ਸਿਸਟਮ ਹੈ। ਇਹ ਕੰਪਨੀ ਜਿਹੜੀ ਹੈ ਇਹ ਸੰਤੇ ਦਾ ਕੰਮ ਹੀ ਕਰਦੀ ਹੈ। ਇਹ ਸੰਤਾ ਸੈਂਟਾ ਕਲੌਜ਼ ਆ ਸੰਤਾ ਨਹੀਂ ਗਾ, ਇਹ ਆਪਣਾ ਪੰਜਾਬੀ ਸੰਤਾ, ਠੀਕ ਹੈ। ਉਹਨੇ ਤੁਹਾਨੂੰ ਪੈਸੇ ਦਿੱਤੇ ਤੇ ਤੁਸੀਂ ਉਹਦੇ ਹਿਸਾਬ ਨਾਲ ਆਪਣੇ ਮਕਾਨ 'ਚ ਵੜ ਗਏ। ਹੁਣ ਤੁਸੀਂ ਮਕਾਨ 'ਚ ਕਹਿੰਦੇ ਨਾਲ ਪੁੰਨ ਤੇ ਨਾਲ ਫਲੀਆਂ, ਇਹ ਦੋਨੇ ਕੰਮ ਹੋ ਗਏ। ਤੁਹਾਡੇ ਕੋਲ ਓਨਰਸ਼ਿਪ ਵੀ ਹੋ ਗਈ, ਮਕਾਨ ਵੀ ਆ ਗਿਆ, ਤੁਸੀਂ ਸੰਤੇ ਨੂੰ 10 ਸਾਲਾਂ 'ਚ ਬਾਹਰ ਵੀ ਕੱਢ ਦਿੱਤਾ, ਤੇ ਫਿਰ ਤੁਸੀਂ ਮੁੱਛਾਂ ਨੂੰ ਵੱਟ ਦੇ ਕੇ ਲੋਕਾਂ ਨੂੰ ਕਹਿਣਾ ਦੇਖਿਆ 3000 ਸਕੁਅਰ ਫੁੱਟ ਦਾ ਮਕਾਨ ਲਿਆ। ਸੋ ਦਿਸ ਇਜ਼ ਹਾਊ ਯੂ ਵਿਲ ਟੈਲ ਪੀਪਲ ਕਿ ਦਿਸ ਇਜ਼ ਏ ਵੈਰੀ ਵੈਰੀ ਸਕਸੈਸਫੁਲ ਪ੍ਰੋਗਰਾਮ। ਤੁਹਾਨੂੰ ਇਹਦੇ ਬਾਰੇ ਜਾਣਕਾਰੀ ਚਾਹੀਦੀ ਹੈ, ਤੁਹਾਨੂੰ ਕੋਈ ਸਵਾਲ ਹੈਗੇ ਆ, ਤੁਸੀਂ ਸਾਨੂੰ ਸਟੂਡੀਓ 'ਚ ਕਾਲ ਕਰਕੇ ਪੁੱਛ ਸਕਦੇ ਹੋ, ਟਿਕਟੋਕ 'ਤੇ ਪੁੱਛ ਸਕਦੇ ਹੋ, ਕਿਤੇ ਹੋਰ ਪੁੱਛ ਸਕਦੇ ਹੋ। ਤੇ ਇਹ ਜਿਹੜਾ ਸਿਸਟਮ ਹੈ ਇਹ ਕੰਪਨੀ ਸਾਡੇ ਨਾਲ ਕੰਮ ਕਰਦੀ ਹੈ। ਅਸੀਂ ਉਹਦੇ ਕੀ ਕਹਿੰਦੇ ਆ ਪਾਰਟਨਰਸ ਹੈਗੇ ਆ। ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ 6474240358 ਤੇ ਆਫਟਰ ਦੀ ਪ੍ਰੋਗਰਾਮ। ਜੇ ਪ੍ਰੋਗਰਾਮ ਦੌਰਾਨ ਗੱਲ ਕਰਨੀ ਹੈ ਤੇ 647 815 18 6478001518 ਤੇ ਤੁਸੀਂ ਕਾਲ ਕਰ ਸਕਦੇ ਹੋ। ਖੁਸ਼ਖਬਰੀ ਹੈ ਜੀ ਕਿ ਸਾਡੇ ਨਾਲ ਜੁੜ ਗਿਆ ਗੁਰਲੀਨ ਜੀ। ਗੁਰਲੀਨ ਜੀ ਬੜੇ ਭੱਜੇ ਭੱਜੇ ਆਏ ਆ, ਮੈਂ ਦੇਖਿਆ ਉਹਨਾਂ ਨੂੰ ਸਟੂਡੀਓ 'ਚ ਵੜਨ ਵਾਸਤੇ, ਤੇ ਬੜੀ ਮਿਹਨਤ ਕਰਦੇ ਆ। ਸਵੇਰ ਅਰਲੀ ਮਾਰਨਿੰਗ ਉੱਠ ਕੇ ਸਾਡੇ ਨਾਲ ਜੁੜਦੇ ਆ, ਇਸ ਲਈ ਕਿ ਤੁਹਾਨੂੰ ਕੋਈ ਨਾ ਕੋਈ ਚੱਜ ਦੀ ਜਾਣਕਾਰੀ ਉਹ ਦੇ ਸਕਣ, ਤਾਂ ਕਿ ਤੁਸੀਂ ਵੀ ਥੋੜ੍ਹੇ ਜਿਹੇ ਅਵੇਅਰ ਹੋ ਜਾਓ ਕਿ ਜਿਹੜੀ ਇਮੀਗ੍ਰੇਸ਼ਨ ਇੰਡਸਟਰੀ ਹੈ ਉਹਦੇ 'ਚ ਕੀ ਨਵਾਂ ਚੱਲ ਰਿਹਾ। ਤੋ ਅਸੀਂ ਗੁਰਲੀਨ ਜੀ ਨੂੰ ਲੈ ਕੇ ਆਉਣ ਲੱਗੇ ਹਾਂ ਤੁਹਾਡੇ ਨਾਲ, ਤੇ ਤੁਸੀਂ ਦਿਲ ਥਾਮ ਕੇ ਬੈਠੋ। ਗੁਰਲੀਨ ਜੀ ਸਤਿ ਸ੍ਰੀ ਅਕਾਲ। Good morning, Mr. Paul Chimaji. Sat Shri Akal. How are you? I'm very good, Gurleen ji. I saw you running. Someone was saying this on 680 AM news ਕਿ ਕੋਈ ਲੜਕੀ ਜਿਹੜੀ ਆ ਬਹੁਤ ਤੇਜ਼ ਕਾਰ ਭਜਾ ਰਹੀ ਹੈ ਤੇ 140 ਤੇ ਜਾ ਰਹੀ ਹੈ 80 ਦੇ ਜ਼ੋਨ ਦੇ ਵਿੱਚ। Was it you? Not me, not me. Nothing, you missed it this time. Probably next time, pata nahi. But filhal, this time, no, it wasn't me. ਓਕੇ, ਫਿਰ ਉਹ ਕੋਈ ਹੋਰ ਕੋਈ ਲੜਕੀ ਹੋਣੀ ਹੈ, ਪਰ ਉਹਨੇ ਕਿਹਾ ਇਹ ਗੱਡੀ ਬੜੀ ਤੇਜ਼ ਜਾ ਰਹੀ ਹੈ ਕਾਊਂਟੀ ਕੋਡ ਵਾਲੇ ਪਾਸੇ, ਤੇ ਜਰਾ ਚੈੱਕ ਕਰੋ ਕੌਣ ਜਾ ਰਿਹਾ ਹੈ। Okay, nice. Everybody is running in the morning. Could be anybody. Everybody is running in the morning. So we missed you last time. So we decided we are going to start calling you at 3 o'clock every Friday till you are in the studio. I'm so sorry about it. My apologies. It's just like I had some out of province meetings, and ਉਹਦਾ ਕਰਕੇ the schedule is like it's pretty busy, and I'm very occupied with other things. Yeah, I can totally understand that. ਉਹ ਮੈਂ ਤੁਹਾਨੂੰ ਸਿਰਫ ਵਾਰਮ ਅਪ ਕਰ ਰਿਹਾ ਪ੍ਰੋਗਰਾਮ ਵਾਸਤੇ, ਤਾਂ ਕਿ ਤਿਆਰ ਹੋਏ ਥੋੜਾ ਜਿਹਾ, ਹੋਰ ਕੁਝ ਨਹੀਂ ਗਾ ਜੀ। ਉਹ ਮੇਰੀਆਂ ਗੱਲਾਂ ਤਾਂ ਮੇਰੇ ਘਰ ਦੇ ਸੀਰੀਅਸਲੀ ਨਹੀਂ ਲੈਂਦੇ, ਤੁਸੀਂ ਵੀ ਨਾ ਲਿਆ ਕਰੋ। No, you're a very good host, and I really mean it. I really mean it. Thank you. Thank you. ਬਸ ਇਦਾਂ ਹੀ ਹੌਲੀ ਹੌਲੀ ਸਿੱਖੀ ਜਾਣੇ ਕੁਛ ਨਾ ਕੁਛ। ਤੇ ਅੱਜ ਕੀ ਤੁਸੀਂ ਇਮੀਗ੍ਰੇਸ਼ਨ ਦੇ ਉੱਤੇ ਲੈ ਕੇ ਆਏ ਹੋ? ਜੀ, ਸੋ ਜਿਹੜਾ ਰੀਸੈਂਟ ਐਕਸਪ੍ਰੈਸ ਐਂਟਰੀ ਡਰਾ ਆਇਆ ਹੈਗਾ May 24th, 2 ਦਿਨ ਪਹਿਲਾਂ, that was for 488 CRS code, and ਇਹਦੇ ਵਿੱਚ number of invitees 4800 sige. And just to mention, this was not a program specific draw, meaning PNP, Canadian Experience Class, FSW, FST, it is a general draw. So ਇਹਦੇ ਵਿੱਚ ਜਿਵੇਂ ਪਿਛਲਾ draw ਜਿਹੜਾ ਸੀਗਾ, that was a PNP specific draw, but a draw this is basically definitely it's 2 points up, but the good part is it's a generic draw. ਅੱਛਾ, ਜਿਹਦੇ ਵਿੱਚ ਹਰੇਕ ਕੈਂਡੀਡੇਟਸ ਲਾਈਕ, ਕਿਉਂਕਿ ਜਿੱਥੇ ਸਪੈਸੀਫਿਕੇਸ਼ਨ ਜਿਵੇਂ ਆਪਾਂ ਕੁਝ ਡਰਾਜ਼ ਇਨ ਦ ਪਾਸਟ ਦੇਖੇ ਹੈਗੇ ਨੇ, ਜਿਵੇਂ not sure what was the announcement date, but it was a specific draw, PNP specific. So ਕਹਿੰਦਾ ਮਤਲਬ ਇਹ ਹੈਗਾ ਕਿ ਕੈਂਡੀਡੇਟਸ ਜੇ ਹਾਲੇ ਤੁਹਾਡੀਆਂ ਪ੍ਰੋਫਾਈਲਸ ਜਿਹੜੀਆਂ ਨੇ they're not a part of express entry pool, make sure you contact us. We can help you out with that part. Secondly, we are expecting it's not could be next 2 months or maybe more than that, but there would be a transition from general draws to the targeted draws. So targeted draws ਦੇ ਵਿੱਚ ਤਾਂ ਜਿਵੇਂ ਆਪਾਂ ਪਹਿਲਾਂ ਵੀ ਕਾਫੀ ਵਾਰੀ ਇਹ ਡਿਸਕਸ਼ਨ ਹੋਈ ਹੈ ਕਿ
ਸਪੈਸੀਫਿਕਲੀ ਜਿਵੇਂ ਹੈਲਥ ਕੇਅਰ ਹੋ ਗਿਆ ਜਾਂ ਆਈਟੀ ਪ੍ਰੋਫੈਸ਼ਨਲਸ ਹੋ ਗਏ, ਉਹਨਾਂ ਨੂੰ ਉਸ ਚੀਜ਼ ਦਾ ਬੈਨੀਫਿਟ ਰਹੇਗਾ। ਬਟ ਉਸ ਤੋਂ ਪਹਿਲਾਂ ਜਿਵੇਂ ਹੁਣ ਵਾਲੇ ਡਰਾਸ ਜਿਹੜੇ ਨੇ, ਇਹਦੇ ਵਿੱਚ ਕੋਈ ਟਾਰਗੇਟਡ ਆਕਿਊਪੇਸ਼ਨ ਸਾਨੂੰ ਦੇਖਣ ਨੂੰ ਨਹੀਂ ਮਿਲ ਰਹੀਆਂ। ਸੋ ਮੈਂ ਸਭ ਨੂੰ ਇਹੀ ਕਹਿਣਾ ਚਾਹਾਂਗੀ ਕਿ ਮੇਕ ਸ਼ੋਰ ਤੁਸੀਂ ਆਪਣਾ ਟਾਈਮ ਨਾ ਵੇਸਟ ਕਰਦੇ ਹੋਏ ਆਪਣਾ ਐਕਸਪ੍ਰੈਸ ਸੈਂਟਰੀ ਦੇ ਵਿੱਚ, ਆਪਣੀ ਪੂਲ ਦੇ ਵਿੱਚ, ਆਪਣੀ ਗੈਟ ਐਵਰੀਥਿੰਗ ਰੈਡੀ, ਆਪਣੀ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਰੈਡੀ ਰੱਖੋ। ਯੂ ਨੈਵਰ ਨੋ, ਯੂ ਕੁਡ ਬੀ ਦ ਨੈਕਸਟ ਵਨ। ਵੈਰੀ ਰਾਈਟ ਜੀ, ਬਹੁਤ ਵਧੀਆ ਗੱਲ ਹੈ। ਤੇ ਇਹਨਾਂ ਨੂੰ ਕਾਲ ਕਰਨ ਲਈ ਤੁਹਾਡੇ ਫੋਨ ਜਿਹੜੇ ਅਸੀਂ ਸਕਰੀਨ ਦੇ ਉੱਤੇ ਲਾ ਦਿੱਤੇ ਨੇ 6396998192। ਅੱਜ ਤੁਹਾਡੇ ਦੂਸਰੇ ਫੋਨ ਨਾਲ ਪਤਾ ਨਹੀਂ ਕਿਉਂ ਮੈਂ ਆਈ ਟਰਾਈਡ ਕਾਲਿੰਗ ਯੂ ਐਂਡ ਇਟ kept giving me weird messages, so I don't know if that is right or something wrong with the I'm service so provider. sorry. No. It's the same service provider. So phone number is same, 647 647 465. 647 721 4841. No, you got a wrong number. I don't know how this. Oh my God, this is my daughter's friend, and I've been calling her. Gurleen, same name. Mystery. Yeah, mystery, and it kept saying me the number doesn't exist anymore. ਮੈਂ ਕਿਹਾ ਕੱਲ ਤੇ ਮੇਰੀ ਨਾਲ ਗੱਲ ਹੋ ਕੇ ਹਟੀ ਹੈ ਤੇ ਨੰਬਰ ਕਿੱਧਰ ਗਾਇਬ ਹੋ ਗਿਆ। ਸੋ ਤੁਸੀਂ ਦੂਸਰਾ ਨੰਬਰ ਵੀ ਆਪਣਾ ਦੱਸ ਦਿਓ, ਮੇਰੇ ਕੋਲ ਇੱਥੇ ਨੋਟ ਨਹੀਂ ਕੀਤਾ ਹੋਇਆ। G, it's 647 465 8894. 647 465 8894. 647 465 465 8894. 94। ਗੁਰਲੀਨ ਜੀ, ਜਿਹੜੇ ਪਰਿਵਾਰ ਇੱਥੇ ਕਈ ਵਾਰੀ ਵਿਜ਼ਟਰ ਤੇ ਆ ਜਾਂਦੇ ਆ ਜੀ, ਤੇ ਉਹ ਇੱਥੇ ਆ ਕੇ ਕੈਨੇਡਾ ਦੇ ਵਿੱਚ ਮੰਨ ਲਓ ਮਹੀਨੇ ਲਈ ਵਿਜ਼ਟਰ ਦੇ ਆਏ ਆ, ਇੱਥੇ ਆ ਕੇ ਜੇ ਚਾਹਣ ਤੇ ਇੱਥੇ ਆਪਣੀ ਐਪਲੀਕੇਸ਼ਨ ਲਾ ਕੇ ਵਾਪਸ ਜਾ ਸਕਦਾ ਹੈ ਕਿ ਇਟਸ ਟੂ ਡੇਂਜਰਸ? ਤੁਹਾਡੇ ਕਹਿਣ ਦਾ ਮਤਲਬ ਕਿ ਵਿਜ਼ਿਟਰ ਵੀਜ਼ਾ ਵਿਜ਼ਟਰ ਵੀਜ਼ਾ ਤੇ ਆਏ ਹੋਣ ਇੱਥੇ, ਤੇ ਇੱਥੇ ਆ ਕੇ ਕਹਿਣ ਕਿ ਚਲੋ ਅਸੀਂ ਆਪਣੀ ਪੀਆਰ ਦੀ ਐਪਲੀਕੇਸ਼ਨ ਵੀ ਲਾ ਕੇ ਚਲ ਜਾਂਦੇ ਵਾਪਸ, ਇਜ਼ ਇਟ ਐਡਵਾਈਜ਼ੇਬਲ অর ਨਾਟ? Well, it is advisable. If they get an ITA, then they can always submit their documents and ਦੇਖੋ ਕੈਨੇਡੀਅਨ ਗਵਰਨਮੈਂਟ ਨੂੰ ਇਸ ਚੀਜ਼ ਦੇ ਨਾਲ ਉਹਨਾਂ ਚਿਰ ਕੋਈ ਪ੍ਰੋਬਲਮ ਨਹੀਂ ਹੈਗੀ ਜਿੰਨਾ ਚਿਰ ਇਫ ਪਹਿਲੀ ਗੱਲ ਇਹ ਹੈ ਕਿ ਤੁਹਾਨੂੰ ITA ਅਗਰ ਆਉਂਦੀ ਹੈ ਤੇ ITA ਤਾਂ ਕਹਿੰਦੀ ਹੈ ਜੀ ਤੁਸੀਂ ਆਪਣੇ ਡਾਕੂਮੈਂਟ ਸਬਮਿਟ ਕਰਵਾਓ। ਜਦੋਂ ਤੱਕ ਤੁਹਾਨੂੰ ਸੌਫਟ ਲੈਂਡਿੰਗ COPR ਦੀ ਰਿਕੁਐਸਟ ਨਹੀਂ ਆਉਂਦੀ, ਯੂ ਨੀਡ ਨਾਟ ਟੂ ਕਮ ਟੂ ਦ ਕੰਟਰੀ, ਇੱਕ ਹਿਸਾਬ ਦੇ ਨਾਲ ਜੀ। ਬਟ ਲੈਟਸ ਸੇ ਕਿ ਹੁਣ ਸਿਨੈਰੀਓ ਆਪਾਂ ਚੇਂਜ ਕਰ ਦਿੰਦੇ ਹਾਂ। ਲੈਟਸ ਸੇ ਕਿ ਇਹਦੇ ਵਿੱਚ ਉਹਨਾਂ ਨੂੰ ਕੋਈ ਸਪੈਸੀਫਿਕਲੀ ਦੇ ਆਰ ਲੁਕਿੰਗ ਫॉर ਵਰਕ ਪਰਮਿਟ ਆਪਸ਼ਨਸ, ਕਿਉਂਕਿ ਜਨਰਲੀ ਜਦੋਂ ਤੁਸੀਂ ਦੇਖੋ ਇੱਕ ਏਜ ਤੋਂ ਬਾਅਦ ਜਦੋਂ ਇੱਕ ਕਪਲ ਦੇ ਪੁਆਇੰਟਸ ਤੁਸੀਂ ਕਾਊਂਟ ਕਰੋਗੇ, they are not able to score well in the express entry, reason being because 3 years and above the ਜਿਹੜੇ points ਹੁੰਦੇ ਨੇ they are same. So for instance, if you have worked in like back home, like let's say ਤੁਸੀਂ ਇੰਡੀਆ ਜਾਂ ਕਿਸੇ ਦੀ ਵੀ ਆਪਾਂ ਗੱਲ ਕਰਦੇ ਆਪਾਂ particular ਇੰਡੀਆ ਦੀ ਐਗਜ਼ਾਮਪਲ ਤਾਂ ਦੇ ਦਿੰਦੇ ਆ because it's a home country, right? ਜੀ। So let's say if the applicant has worked like let's say 20 years or 10 years in the home country, the maximum points they will get would be for the 3 years. 3 ਸਾਲ ਦੇ ਹੀ ਉਹਨਾਂ ਨੂੰ 3 years or more ਦੇ same points ਨੇ। ਅੱਛਾ ਜੀ। So ਦੂਸਰੀ ਗੱਲ, ਜਦੋਂ ਤੁਸੀਂ cumulative points when you try to look into the cumulative points, usually couples they are not able to score well ਕਿਉਂਕਿ ਕੀ ਹੁੰਦਾ ਕਿ for instance if one if spouse is working and like let's say if husband is working and the wife is not working, she was home taking care of the kids, so ਉਹਦੇ ਵਿੱਚ ਵੀ ਤੁਸੀਂ ਦੇਖੋ ਜਦੋਂ generic ਉਹਨਾਂ ਦੇ cumulative points ਹੋਣਗੇ they'll be lesser. So ਕਹਿਣ ਦਾ ਮਤਲਬ ਇਹ ਹੈਗਾ ਕਿ ਜੋ ਵੀ ਤੁਸੀਂ ਡਿਸਾਈਡ ਕਰੋ, ਚਾਹੇ ਐਕਸਪ੍ਰੈਸ ਐਂਟਰੀ ਦੇ ਵਿੱਚ ਆਪਣਾ ਦੇਖੋ ਸਭ ਤੋਂ ਪਹਿਲਾਂ ਐਕਸਪ੍ਰੈਸ ਐਂਟਰੀ ਦੇ ਵਿੱਚ ਆਪਣੀ ਪ੍ਰੋਫਾਈਲ ਬਣਾਉਣ ਦਾ ਸਭ ਤੋਂ ਬੈਸਟ ਜਾਂ ਆਈ ਵੁੱਡ ਸੇ ਦ ਬੈਨੀਫਿਟ ਕੀ ਹੈ ਕਿ ਤੁਹਾਨੂੰ ਪਤਾ ਲੱਗ ਜਾਏਗਾ ਵੇਅਰ ਐਗਜ਼ੈਕਟਲੀ ਵਟ ਇਜ਼ ਯੋਰ ਸਟੈਂਡਿੰਗ। ਜਦੋਂ ਤੁਹਾਨੂੰ ਸਟੈਂਡਿੰਗ ਪਤਾ ਲੱਗੇਗੀ ਤੁਸੀਂ ਅੱਗੇ ਸਟੈਪਸ ਡਿਟਰਮਾਈਨ ਕਰਨ ਬਾਰੇ ਸੋਚੋਗੇ। ਜਿਵੇਂ ਮੇਰੇ ਕੋਲ I was being reached out by a couple and they landed in the country like 10 days ago. So when they have a very strong profile, both like so husband and wife, they're working in India from past 15 years, like they joined very young now. So they're into their early
30s, sorry, late 30s I would say. ਅੱਛਾ ਹੁਣ ਜੀ ਕੀ ਹੈਗਾ ਕਿ ਹੁਣ ਦੇਖੋ ਏਜ ਦੇ ਪੁਆਇੰਟਸ ਦੇਖੇ ਜਾਣ ਜਦੋਂ once you are around 38 39 ਜਿੰਨੇ ਜਦੋਂ ਤੁਸੀਂ ਓਕੇ ਸਭ ਤੋਂ ਜ਼ਿਆਦਾ ਪੁਆਇੰਟਸ ਤੁਹਾਨੂੰ ਮਿਲਦੇ 22 to 29 ਦੇ ਵਿੱਚ 22 so to if you're 29 ਦੇ ਵਿੱਚ ਠੀਕ ਹੈ ਜੀ 22 to 29 so ਉਸ ਤੋਂ ਬਾਅਦ you will see that you will end up losing points and every year you'll end up losing 5 points so ਜੇ ਤੁਸੀਂ 30 ਤੋਂ like ਜੇ ਤੁਸੀਂ 38 ਹੈਗੇ ਹੋ and you're ਜੀ turning 39 you will lose 5 points straight in the express entry. ਅੱਛਾ ਮਤਲਬ ਮੈਂ ਤੁਹਾਨੂੰ ਸਵਾਲ ਇਸ ਲਈ ਪੁੱਛਿਆ ਸੀਗਾ ਵਿਜ਼ਟਰ ਵਾਸਤੇ ਕਿ ਜਦੋਂ ਗਵਰਨਮੈਂਟ ਵਿਜ਼ਟਰ ਵੀਜ਼ਾ ਦਿੰਦੀ ਆ ਉਹ ਇਹ ਮੇਕ ਸ਼ੋਰ ਕਰਦੀ ਹੈ ਕਿ ਇਹ ਬੰਦਾ ਜਿਹੜਾ ਵਾਪਸ ਜਾਏਗਾ ਟਾਈਜ਼ ਬ੍ਰੇਕ ਨਹੀਂ ਕਰ ਰਿਹਾ ਜੀ ਤੇ ਜਦੋਂ ਤੁਸੀਂ ਇੱਥੇ ਆ ਕੇ ਅਪਲਾਈ ਕਰਦੇ ਹੋ ਡਸਨਟ ਦੈਟ ਨਾਟ ਗਿਵ ਅ ਕੰਟਰਡਿਕਟਰੀ ਵਿਊ ਕਿ ਬਈ ਇਹ ਵਿਜ਼ਟਰ ਤੇ ਆਇਆ ਤੇ ਹੁਣ ਇਹ ਦੂਸਰੇ ਪਾਸੇ ਤੁਰ ਗਿਆ ਫਿਊਚਰ ਮੰਨ ਲਓ ਉਹਦੀ ਪੀਆਰ ਐਪਲੀਕੇਸ਼ਨ ਰਿਫਿਊਜ਼ ਹੋ ਜਾਂਦੀ ਹੈ ਫॉर ਐਨੀ ਰੀਜ਼ਨ ਵਟਸੋਐਵਰ the future will that not affect their visitor visa applications too? See, here's the thing. First of all, Canadian government ne jadon visitor visa the condition ਹੁੰਦੀ ਹੈ within 6 months of the entry you have to go back. So for instance, ਜੇ ਤੁਹਾਡੀ let's say ਅੱਜ ਦੀ entry ਹੈ 26/05 2023 meaning 26 May ਦੀ then you have 6 consecutive months to live in the country. ਉਸ ਤੋਂ ਬਾਅਦ ਜਿਹੜਾ 2020 ਤੋਂ ਬਾਅਦ ਜਿਹੜਾ ਕੋਵਿਡ ਦੇ ਵਿੱਚ ਉਹਨਾਂ ਨੇ ਇੱਕ ਸ਼ਾਇਦ ਇਫ ਆਈ ਹੋਪਸ ਐਵਰੀਬਡੀ ਇਜ਼ ਅਵੇਅਰ ਆਫ ਦ ਪਬਲਿਕ ਪਾਲਿਸੀ ਸੋ ਦ ਪਬਲਿਕ ਪਾਲਿਸੀ ਸੇਜ਼ ਕਿ ਤੁਸੀਂ ਯੂ ਕੈਨ ਗੋ ਟੂ ਦ ਬਾਰਡਰ ਜੇ ਤੁਹਾਡੇ ਕੋਲ ਇੱਕ ਪੋਜ਼ਿਟਿਵ LMIA ਹੈਗੀ ਆਲ ਯੂ ਹੈਵ ਟੂ ਡੂ ਇਜ਼ ਗੋ ਟੂ ਦ ਬਾਰਡਰ ਐਂਡ ਯੂ ਵਿਲ ਬੀ ਇਸ਼ੂਡ ਅ ਵਰਕ ਪਰਮਿਟ ਕਹਿਣ ਦਾ ਮਤਲਬ ਇਹ ਹੈਗਾ ਕਿ ਪੋਰਟ ਆਫ ਐਂਟਰੀ ਪੈਕੇਜ ਪਹਿਲਾਂ ਇਹ ਅਲਾਉਡ ਨਹੀਂ ਸੀ ਪਹਿਲਾਂ ਸਟੱਡੀ ਪਰਮਿਟ ਵੀ ਇਨਸਾਈਡ ਕੈਨੇਡਾ ਲਗਵਾਉਣਾ ਵਿਜ਼ਿਟਰ ਨੂੰ ਅਲਾਉਡ ਨਹੀਂ ਸੀ So visitors, they still have an option to go for study permit as well. ਹੁਣ ਜਿਵੇਂ let's say ਕਿ inside Canada ਕਿਉਂਕਿ ਜਿਹੜੀ study permit ਦੀ application ਵੀ ਆ ਉਹ outside of Canada ਪੈਂਦੀ ਹੈ not inside but for specifically could be ਇਹ ਤਾਂ ਇੱਕ generic it's a law it's not even a public policy it is actually in the regulations so the thing is ki because there is a exemption to the policy from 2020 onwards and a policy ਜਿਹੜੀ extended at 2025 tak so anybody who is inside Canada can get the visitor visa converted to a study permit as well it can be even for even if somebody is looking for a transition from a visitor as to a worker they can get a positive LMIA ਜਾਂ ਜੋ nominate ਵੀ ਹੋ ਰਿਹਾ ਚਲੋ nominate ਹੋਣਾ ਤਾਂ ਇੱਕ ਵੱਖ ਗੱਲ ਹੈ but usually the pathway that is followed in this criteria would be like looking for an employer who is willing to support with the LMIA and if they have a positive LMIA they can go straight to the border with the port of entry package and they will be issued work permit based on the interview with the CPSA officer so ਕਹਿਣ ਦਾ ਮਤਲਬ ਇਹ ਹੈ ਕਿ ਇਸ policy ਦੇ under ਜਿਹੜੀ public policy ਦੇ ਵਿੱਚ ਹੁਣ exemptions it was announced back in 2020 and it's still in process like not in process I would say it's still in place until 2025 so the benefit is ki anybody who is inside Canada they can just literally stay in the country or je khud hi government oi thode question da answer hai je khud government ne e policies banaiyan ne that means technically they have no issues with that part where a visitor can stay in the country as a worker and then can eventually transit to a permanent residency pathway. There's a lot of information ਮੈਂ ਫਿਰ ਵੀ ਕਹੂੰਗਾ ਕਿ ਮੇਰੇ ਤੇ ਜਾਂ ਪ੍ਰੋਗਰਾਮ ਤੇ ਨਾਲੋਂ ਡਿਪੈਂਡ ਕਰਦੇ ਇਹਨਾਂ ਨੂੰ ਕਾਲ ਦੇ ਕਰਕੇ ਇਹਨਾਂ ਦੇ ਆਫਿਸ ਜਾ ਕੇ ਜ਼ਿਆਦਾ ਡਿਸਕਸ ਕਰਨ ਦੀ ਜ਼ਰੂਰਤ ਹੈ ਕਿਉਂਕਿ ਥਿੰਗਸ ਕੈਨ ਬੀ ਡਿਫਰੈਂਟ ਫॉर ਡਿਫਰੈਂਟ ਇੰਡੀਵਿਜੂਅਲਸ ਇੱਥੇ ਕੋਈ ਕੁਕੀ ਕਟਰ ਸੋਲੂਸ਼ਨ ਤੇ ਹੁੰਦਾ ਨਹੀਂ so you basically have to assess each and every file to make sure if this fits into this criteria ਤਾਂ ਕਿ ਰਿਫਿਊਜ਼ਲ ਵੀ ਨਾ ਹੋਏ ਤੇ ਈਜ਼ੀਲੀ ਤੇ ਪ੍ਰੋਫੈਸ਼ਨਲੀ ਇਹ ਬੰਦੇ ਜਿਹੜੇ ਆ ਇੱਥੇ ਆਰਾਮ ਨਾਲ ਆ ਵੀ ਸਕਣ ਸੋ ਦੈਟ ਇਜ਼ ਯੂਰ ਕਾਈਂਡ ਆਫ ਜਿਵੇਂ ਹੁੰਦਾ ਨਾ ਤੁਸੀਂ ਇੱਕ ਝੰਡਾ ਚੱਕਿਆ ਕਿ ਦਿਸ ਇਜ਼ ਵਾਟ ਆਈ ਵਾਂਟ ਟੂ ਡੂ ਆਈ ਡੋਂਟ ਵਾਂਟ ਐਨੀ ਆਫ ਮਾਈ ਐਪਲੀਕੇਸ਼ਨ ਬੀ ਟਰਨ ਡਾਊਨ ਐਂਡ ਯੂ ਵਰਕ ਵੈਰੀ ਹਾਰਡ ਫॉर ਇਟ Well, thank you so much for a compliment and it is my job and it's a privilege that I'm in this industry and I'm able to help immigrants and especially when you have a very tough
cases ਜਿਵੇਂ ਹੁਣ ਮੇਰੇ ਤੋਂ last week I was working on one of the application. ਜੀ So it's like I'm not making joke or it's actually funny to not even I would not say it as a funny or a sarcastic way because it could be like I don't want anybody to feel offended with my compliment. absolutely yeah So I was being reached out by one of the applicant. Like so, basically, it's a spousal open work permit application. So they actually applied for it, like the extension of SOWP in September 2022. mm-hmm. And you won't believe, ਜਿਹੜੇ previous counsel, yeah, previous immigration consultancy. So she has not even used her representative form. तो ਸਭ ਤੋਂ ਪਹਿਲਾਂ ਤਾਂ ਇਹੀ ਪ੍ਰੋਬਲਮ ਬਣ ਰਹੀ ਸੀ ਕਿ ਉਹ ਅੱਛਾ ਜੀ ਐਪਲੀਕੇਸ਼ਨ ਨੂੰ ਜਦੋਂ ਤੁਸੀਂ ਐਪਲੀਕੇਸ਼ਨ ਦੇ ਵਿੱਚ ਕੋਈ generic application ਦੇ ਵਿੱਚ when you file an application under your portal, then you're supposed to put a use of a rep form. So I'm not too sure how she could have done it from GCE login, not too sure. But anyways, making long story short, hoya ki application they which husband and wife they were basically ਤੁਹਾਨੂੰ ਪਤਾ ਇੰਡੀਆ ਤੋਂ ਨਵੇਂ ਆਓ rules and regulations ਜ਼ਿਆਦਾ ਨਹੀਂ ਪਤਾ ਹੁੰਦੇ ਜੀ and there were ongoing conflicts between both parties. But the thing is ki a girl was still willing to support husband and despite of the conflicts. mm-hmm. Unki hoya ki when she called cops, so there was a restraining order that was in place effective I believe 20, not too sure about the effective date, but it's somewhere in starting of this year 2023. Hun jad hoya the problem is ki ਤੁਹਾਨੂੰ ਇਹ ਸਭ ਮੈਂਸ਼ਨ ਕਰਨਾ ਪੈਂਦਾ ਕਿ were you ever convicted, charged of any criminal offense. And ਦੂਸਰਾ ਕਿਉਂਕਿ ਇਹਦੀ spousal open work permit application ਦੀ ਇੱਕ requirement ਆ that is ਕਿ ਜਿਹੜਾ spouse ਕਿਉਂਕਿ application is basically based on spouse, like ਕਿ spouse ਦੀ ਕੀ ਉਹਨਾਂ ਦੀ occupation ਆ. So ਅਗਰ ਉਹਨਾਂ ਦੀ tier category 0, 1, 2, 3 ਦੇ ਅੰਡਰ job ਨਹੀਂ ਆ ਰਹੀ ਤਾਂ ਉਹਨਾਂ ਦੇ ਜਿਹੜੇ spouse ਨੇ of the foreign national is not eligible for the open work permit. So ਦੋ ਗਲਤੀਆਂ ਕੀਤੀਆਂ ਗਈਆਂ ਐਪਲੀਕੇਸ਼ਨ ਦੇ ਵਿੱਚ. ਇੱਕ ਤਾਂ ਜਿਹੜੀ ਜੌਬ ਲੈਟਰ ਨਾਲ ਅਟੈਚ ਸੀ that was not very clear. ਕਿਤੇ ਵੀ ਜੌਬ ਲੈਟਰ ਦੇ ਵਿੱਚ ਸਪੈਸੀਫਿਕਲੀ ਜਦੋਂ ਤੁਸੀਂ ਟੀਅਰ ਮੈਂਸ਼ਨ ਕਰਨੀ ਹੁੰਦੀ ਹੈ ਤੁਹਾਨੂੰ ਟੀਅਰ ਦੇ ਨਾਲ ਵੇਜ ਮੈਂਸ਼ਨ ਕਰਨੀ ਪੈਂਦੀ ਹੈ. ਸਪੈਸੀਫਿਕਲੀ ਸਭ ਉਹ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ ਕਿਉਂਕਿ ਆਫਿਸਰ sometimes they can make an error ਕਿਉਂਕਿ ਜਿੰਨੀ ਸਾਡੀ ਪ੍ਰੈਜੈਂਟੇਸ਼ਨ ਸਟਰੋਂਗ ਰਹੇਗੀ ਉਹਦੇ ਵਿੱਚ ਇਹ ਹੈ ਕਿ ਉਨਾ ਹੀ ਘੱਟ ਟਾਈਮ ਆਫਿਸਰ ਨੂੰ ਉਸ ਐਪਲੀਕੇਸ਼ਨ ਤੇ ਲਾਉਣਾ ਪਏਗਾ. ਦੂਸਰੀ ਗੱਲ they can always make an error, like this is something, this is not human element ਜਿੱਥੇ ਹੋਊਗਾ error ਤੇ ਹੋਏਗਾ by default. Yes, that's by default. ਹਾਂਜੀ so ਉਹ ਤਾਂ ਇੱਕ ਚੀਜ਼ ਹੋ ਗਈ. ਦੂਸਰਾ ਸਭ ਤੋਂ ਵੱਡਾ ਬਲੰਡਰ ਸੀ ਉਸ ਐਪਲੀਕੇਸ਼ਨ ਦੇ ਵਿੱਚ ਉਹ ਇਹ ਸੀ ਕਿ ਜਦੋਂ ਤੁਹਾਨੂੰ ਪਤਾ ਕਿ ਕਨਵਿਕਸ਼ਨ ਸੀ, not conviction but client applicant was charged 4 counts sige, then you were supposed to provide an explanation for that part. Absolutely. You won't believe one line was written for the explanation कि I was charged of assault contrary to section 266. ਹੁਣ ਇਹਦਾ ਮਤਲਬ ਤੇ ਹੋ ਗਿਆ ਕਿ ਤੁਸੀਂ ਕਹਿ ਰਹੇ ਹੋ ਕਿ client was wrongfully charged. Yeah, and ਦੂਸਰੀ ਗੱਲ ਆ ਕਿ party to the crime ਵਾਲੀ ਗੱਲ ਹੋ ਗਈ ਤੇ ਤੁਸੀਂ ਉੱਥੇ ਕੋਈ ਐਕਸਪਲੇਨੇਸ਼ਨ ਨਹੀਂ ਦਿੱਤੀ ਕਿ ਕੀ ਚਾਰजेस ਸੀ, ਕੀ ਹੋਇਆ ਆ, ਕਰੰਟ ਸਿਚੁਏਸ਼ਨ ਕੀ ਹੈ. ਹੁਣ ਕੀ ਹੋਇਆ ਕਿ ਉਹਨਾਂ ਨੇ ਜੀ ਸਪਾਊਸਲ ਓਪਨ ਵਰਕ ਪਰਮਿਟ ਰਿਫਿਊਜ਼ ਕਰ ਦਿੱਤਾ. ਮੈਂ ਪੁਰਾਣੀ ਐਪਲੀਕੇਸ਼ਨ ਦੀ ਕਾਪੀ ਮੰਗਾਈ. ਪਹਿਲਾਂ ਤਾਂ ਨੋਬਡੀ ਲਾਈਕ ਸ਼ੀ ਵਾਜ਼ ਨਾਟ ਵਿਲਿੰਗ ਟੂ ਇਵਨ disclose the facts of the application. Then I had to send a letter, follow up emails. Then my LA has to spend good amount of time. Finally ਜਦੋਂ ਕਾਪੀ ਆਈ ਤੇ ਅਸੀਂ ਦੇਖਿਆ ਕਿ ਉਹਦੇ ਵਿੱਚ ਤਾਂ ਬਸ ਇੱਕ ਲਾਈਨ ਲਿਖ ਕੇ ਤਾਂ ਕੰਮ ਨਿਬੇੜ ਦਿੱਤਾ ਗਿਆ. Then you won't believe I had to like brainstorm for the whole application, ਜਿਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਮੈਨੂੰ ਇੱਕ affidavit ਬਣਵਾਉਣਾ ਪਿਆ spouse ਕੋਲੋਂ, and because spouse was willing to, she said she has even emailed Crown saying ki I really want to drop off the charges, I really don't want to take it to the next step, I really want to stay back with my husband, please drop the charges. And ਉਹਦੇ ਨਾਲ ਦੇਖੋ ਸਭ ਸਾਨੂੰ ਫਿਰ ਇੱਕ ਸਾਰੇ exhibits, it's not just affidavit, it was exhibits, 2 exhibits ਦੇ ਵਿੱਚ ਮੈਂ ਹਰੇਕ ਉਹਦੀ explanation ਦਿੱਤੀ,
ਫਿਰ ਸਾਰੇ evidence ਜਿਹੜੇ supporting evidence ਸੀ ਉਹ that was ਪੇਸ਼ ਕੀਤੇ। added ਹਾਂਜੀ ਹਾਂਜੀ। even with the submissions you won't believe ਮੇਰੀਆਂ submissions ਦੇ ਵਿੱਚ ਮੈਨੂੰ ਹਰ ਚੀਜ਼ ਲਿਖਣੀ ਪਈ ਹੋਏਗੀ ਕਿ ਇਹ ਕਿਵੇਂ ਉਹ ਹਾਲੇ ਵੀ ਉਹ ਕਿੱਦਾਂ like you know how does he still meets the requirements of the restoration and to be honest this was the amount of work that you need to do when you make it's not even a minor error it's like probably your lack of competence I don't want to like you know I don't want to bring dirt to anybody's professional life Absolutely. or that's not my That's job so to do. nice of you ਜੀ, ਬੜੀ you respect your industry, simple as that. So bottom line ਇਹ ਹੈ ਕਿ ਮੈਂ ਤੁਹਾਨੂੰ ਇਹ ਪੁੱਛਣਾ, ਸਾਨੂੰ ਕਿਸੇ ਨੇ ਪੁੱਛਿਆ ਇੱਥੇ ਮੈਸੇਜ ਦੇ ਉੱਤੇ ਕਿ ਵੀ ਜਿਹੜੀਆਂ ਤੁਹਾਡੀਆਂ ਫੀਸਾਂ ਹੁੰਦੀਆਂ ਉਹ ਫਿਕਸਡ ਹੁੰਦੀਆਂ, ਗਵਰਨਮੈਂਟ ਵੱਲੋਂ ਬਣਾਈ ਜਾਂਦੀਆਂ ਕਿ ਤੁਹਾਡੀਆਂ ਆਰਬਿਟਰੇਰੀ ਹੁੰਦੀਆਂ? ਦੇਖੋ ਜਿਹੜੀ ਤੁਹਾਡੀ ਪ੍ਰੋਫੈਸ਼ਨਲ ਫੀਸ ਆ that always depends on the market standards ਜਿਹੜੀ ਐਪਲੀਕੇਸ਼ਨ ਫੀਸ ਆ ਜੋ ਲੈਟਸ ਸੇ ਕਿ ਹੁਣ ਜੇ $100 ਕਿਸੇ ਜਿਵੇਂ ਸਟੱਡੀ ਪਰਮਿਟ ਦੀ ਐਪਲੀਕੇਸ਼ਨ ਲਗਾ ਲਈਏ ਓਪਨ ਸਪਾਊਸਲ ਵਰਕ ਪਰਮਿਟ ਦੀ ਲਗਾ ਲਈਏ ਸੋ ਉਹ ਤਾਂ ਜੋ ਗਵਰਨਮੈਂਟ ਨੇ ਫਿਕਸ ਇੱਕ ਸਪੈਸੀਫਿਕ ਜੋ ਪ੍ਰਾਈਸਸ ਨੇ ਉਹੀ ਨੇ ਐਂਡ ਜਦੋਂ ਤੁਸੀਂ when we sign the retainer agreement as well the professional fees is separately mentioned and so is the application fee so that there is no confusion for the client. ਉਸ ਕੁਐਸਚਨ ਦੇ ਨਾਲ ਇੱਕ ਮੈਂ ਹੋਰ ਜੋੜ ਦਿੰਦਾ, ਭਾਵੇਂ ਟੇਕ ਇਟ ਇਨ ਅ ਫਨੀ ਵੇ, ਕਿ ਜੇ ਤੁਹਾਨੂੰ ਲੱਗਦਾ ਕਿ ਵੀ ਦੂਸਰਾ ਬੰਦਾ, ਡੂ ਯੂ ਹੈਵ ਐਨੀ ਪ੍ਰੋਗਰਾਮ ਜਿੱਥੇ ਤੁਸੀਂ ਕਹਿੰਦੇ ਹੋ ਕਿ ਜੇ ਸਾਡੇ ਨਾਲੋਂ ਤੁਹਾਨੂੰ ਕਿਤੇ ਘੱਟ ਫੀਸ ਮਿਲ ਗਈ ਤਾਂ ਵੀ ਵਿਲ ਬੀਟ ਦੈਟ ਬਾਈ 10%? ਦੇਖੋ honestly ਮੈਂ ਕੁਆਲਿਟੀ ਭਾਜੀ ਇਹ ਤਾਂ ਉਹ ਗੱਲ ਹੋ ਗਈ ਤੁਹਾਨੂੰ ਮੈਂ ਕਹਾਂ ਕਿ ਤੁਸੀਂ ਯੂ ਵਾਂਟ ਟੂ ਜਿਵੇਂ ਹੁਣ ਤੁਹਾਡੇ ਕੋਲ ਕੋਈ ਕਲਾਇੰਟ ਆਵੇ ਜਿਹੜਾ who wants to sell the house but says ਕਿ ਨਹੀਂ ਭਾਜੀ ਮੈਂ ਤਾਂ ਤੁਹਾਨੂੰ ਕਮਿਸ਼ਨ ਜਿਹੜਾ ਹੈ ਨਾ ਉਹ ਇੰਨਾ ਹੀ ਤੁਸੀਂ ਬਸ ਇੰਨਾ ਕਮਿਸ਼ਨ ਹੀ ਬਣਾ ਸਕਦੇ ਹੋ ਘਰ ਮੇਰਾ ਭਾਵੇਂ 4 ਮਿਲੀਅਨ ਦਾ ਹੈ ਤਾਂ ਚਾਹੇ 10 ਮਿਲੀਅਨ ਦਾ ਫਿਰ ਤੁਸੀਂ ਕੀ ਕਹੋਗੇ? ਮੈਂ ਤੁਹਾਨੂੰ $500 ਦੇਣੇ। ਉਹ ਮੈਂ ਸਾਡੇ ਇੱਕ ਵਾਰੀ ਨਾ ਕਿਸੇ ਨੇ ਇਹੋ ਜਿਹਾ ਇਵੈਂਟ ਰਨ ਵੀ ਕੀਤਾ ਸੀਗਾ, ਮੈਂ ਉਹਨਾਂ ਦੀ ਐਡ ਦੇਖੀ ਬੱਸ ਦੇ ਪਿੱਛੇ ਲਿਖੀ ਹੋਈ, ਤੇ ਉਹ ਇਨਸਾਨ ਜਿਹੜਾ ਮੇਰਾ ਜ਼ਿੰਦਗੀ ਦਾ ਪਹਿਲਾ ਕੰਟੈਕਟ ਸੀ ਵੈਨ ਆਈ ਐਂਟਰਡ ਇਨਟੂ ਰੀਅਲ ਐਸਟੇਟ ਇੰਡਸਟਰੀ, ਪਹਿਲਾ ਆਫਰ ਉਹਨਾਂ ਵੱਲੋਂ ਆਇਆ ਮੈਨੂੰ, ਐਂਡ ਦੈਟ ਵਾਜ਼ ਦਾ ਵਰਸਟ ਐਵਰ ਐਕਸਪੀਰੀਅੰਸ ਆਫ ਮਾਈ ਲਾਈਫ। ਪਹਿਲਾ ਤੁਸੀਂ ਸਮਝ ਲਓ ਕਿ ਬੱਚਾ ਤੁਰਨ ਦੀ ਕੋਸ਼ਿਸ਼ ਕਰੇ ਤੇ ਕੋਈ ਉਹਦੇ ਮੂੰਹ ਤੇ ਥੱਪੜ ਮਾਰ ਕੇ ਥੱਲੇ ਸਿੱਟ ਦੇ, ਦੈਟ ਵਾਜ਼ ਦਾ ਐਕਸਪ੍ਰੈਸ਼ਨ ਆਈ ਵੁੱਡ ਗਿਵ ਟੂ ਦਿਸ ਹੋਲ ਸਿਨੈਰੀਓ। ਤੇ ਉਹਨਾਂ ਦੀ ਮੈਂ ਕੁਛ ਸਾਲ ਹੋ ਗਏ ਬੱਸ ਦੇ ਪਿੱਛੇ ਐਡ ਦੇਖੀ, ਉੱਥੇ ਲਿਖਿਆ ਸੀਗਾ ਕਿ ਵੀ ਵਿਲ ਬੀਟ ਐਨੀ ਕਮਿਸ਼ਨ ਬਾਈ 10%। ਮੈਂ ਸਵਾਲ ਆ ਗਿਆ, ਇਹ ਤਾਂ ਬੈਸਟ ਬਾਏ ਬਣ ਗਿਆ ਜਾਂ ਵਾਲਮਾਰਟ ਬਣ ਗਿਆ, ਇਸ ਤੋਂ ਵਧੀਆ ਕੀ ਗੱਲ ਹੋ ਸਕਦੀ ਹੈ? ਤੇ ਤੁਸੀਂ ਕਿਸੇ ਕਲਾਇੰਟ ਤੇ ਖੁੰਦਕ ਵੀ ਕੱਢਦੇ ਹੋ? ਮੰਨ ਲਓ ਕਿ ਮੈਂ ਤੁਹਾਡੇ ਕੋਲ ਆਇਆ ਤੇ ਮੈਨੂੰ ਲੱਗਾ ਕਿ ਨਹੀਂ ਯਾਰ ਗੁਰਲੀਨ ਜੀ ਤਾਂ ਪੈਸੇ ਜ਼ਿਆਦਾ ਲੈਂਦੇ, ਤੁਹਾਡੇ ਕੋਲ ਮੁਫਤ ਦੀ ਮੈਂ ਸਲਾਹ ਲੈ ਕੇ ਚਲਾ ਗਿਆ, ਤੇ ਫਿਰ ਮੈਂ ਕਿਧਰੇ ਹੋਰ ਚਲਾ ਗਿਆ, ਉੱਥੇ ਮੇਰੀ ਐਪਲੀਕੇਸ਼ਨ ਖਰਾਬ ਕਰਤੀ ਕਿਸੇ ਨੇ, ਦੈਨ ਆਈ ਕਮ ਬੈਕ ਟੂ ਯੂ ਕਿ ਮੇਰੇ ਨਾਲ ਰਾਹ ਹੋ ਗਿਆ ਜੀ, ਮੈਂ ਇਨੋਸੈਂਟ ਜਿਹਾ ਬਣ ਗਿਆ ਜੀ। ਮੇਰੇ ਉਹ ਮਾਮਾ ਜੀ ਕਹਿੰਦੇ ਸੀ ਵੀ ਤੂੰ ਇਹਦੇ ਕੋਲ ਹੀ ਕਰਨੀ ਹੈ, ਮੈਂ ਤੁਹਾਡੇ ਕੋਲ ਹੀ ਆਉਣਾ ਚਾਹੁੰਦਾ ਸੀਗਾ। ਇਹੋ ਜਿਹੇ ਬੰਦੇ ਤੁਸੀਂ ਜ਼ਿਆਦਾ ਚਾਰਜ ਕਰਦੇ ਹੋ ਕਿ ਉਹ ਨਾਰਮਲ ਫੀਸ ਚਾਰਜ ਕਰਦੇ? ਮਿਸਟਰ ਚੀਮਾ ਜੀ ਦੇਖੋ ਇਹ ਇੰਡਸਟਰੀ ਤੁਸੀਂ ਵੀ ਯੂ ਆਰ ਪਾਰਟ ਆਫ ਦ ਸਰਵਿਸ ਇੰਡਸਟਰੀ ਟੂ no matter how client would feel at one point but you cannot do that right you won't I don't believe in breaching and like meri personally thought hai ki I this is from the question itself like I would like to quote an example so basically so one of my colleague, not even colleague, but somebody actually referred and this. So basically, this young kid, 20 years old, है ना? जी. तो तानु पता 20 years age इतना नहीं होती है, you know, you feel like yeah, I'm on top of world. दुनिया मेरे पीछे चुकाती है. हाँ जी, exactly. So he called me and he's like, Gurleen, देखो इस तरह हैगा कि you know I really want to explore my options for Saskatchewan, Alberta क्योंकि मेरे को लेते मेनू I don't see my points like he's right about it technically क्योंकि ਜਦੋਂ ਤੁਸੀਂ grade 12 ਤੋਂ ਬਾਅਦ ਇੱਥੇ ਆਉਂਗੇ ਤਾਂ obvious ਜੀ ਗੱਲ ਆ ਤੁਹਾਨੂੰ points ਸਭ ਤੋਂ ਪਹਿਲਾਂ ਤਾਂ ਤੁਹਾਡੀ lack of experience ਜਿਹੜਾ ਨਾ ਉੱਥੇ ਬਹੁਤ ਵੱਡਾ ਇੱਕ ਕਹਿ ਲਓ ਕਿ ਫੈਕਟਰ ਜਾਂ role play ਹੈ ਉਸ ਪੂਰੇ scenario ਦੇ ਵਿੱਚ. So he called me up and I straightforward told him कि देखो Saskatchewan ਦੇ ਵਿੱਚ कुछ opportunities because देखो employers reach out ਕਰਦੇ ਰਹਿੰਦੇ ਨੇ, they ask me कि भाई if कोई reference होवे तो you can always refer, which is
like 10% to 20%. I always, whenever I receive calls, I try to refer them to my clients कि उन्होंने बेचारे ਨੂੰ वैसे भी ਤਾਂ ਬਾਹਰ ਜਾ ਕੇ they have to look for options and stuff like that, which I did in his case as well. I was a very genuine employer. Employer said I need a guy who can work for me on full time basis. I can help him with the nomination. So I just passed on the info to this client, and he's like, okay, ਤੁਸੀਂ ਫਿਰ he asked pretty much everything top to bottom, and I answered. But ਦੇਖੋ ਉਹੀ ਗੱਲ ਹੈ ਜਦੋਂ age ਉੱਥੇ ਬਹੁਤ ਵੱਡਾ ਫੈਕਟਰ ਜਾਂ ਰੋਲ ਪਲੇ ਹੈ. ਜੀ Oh, he never listened to me at first spot. But then he never listened to me. Then you won't believe he moved to Alberta, and he was in contact with कोई और मैं name, I don't want to name them, right? yeah anyone But ABC but yeah the XYZ, but a good name, a good brand in Alberta, sitting in Alberta for quite some time, like probably जब मैं भी इस Canada country ਦੇ ਵਿੱਚ student आई ਸੀ. So he's in practice from that point. So you wouldn't believe ਜਦੋਂ he went there and he started his medical job ਸੀਗੀ in Jasper under renewal stream. Okay, so ਹੋਇਆ ਕਿ I think he signed a contract ਜਾਂ ਕੁਛ ਐਵੇਂ ਦਾ ਨਾ. So after ਇੱਕ month ਵੀ ਉਹ ਨਹੀਂ ਉੱਥੇ ਟਿਕਿਆ ਹੋਣਾ ਤੇ ਇੱਕ month ਬਾਅਦ he came back to me and he started crying. He's like, ਅੱਛਾ ਮੈਮ ਮੈਂ ਤੁਹਾਡੀ ਉਦੋਂ ਸੁਣੀ ਹੁੰਦੀ ਤਾਂ ਅੱਜ ਮੇਰੇ ਨਾਲ ਇੰਨਾ ਨਾ ਹੁੰਦਾ, ਦੇਖੋ ਮੈਂ ਇੱਥੋਂ ਇੱਥੇ ਗਿਆ ਮੈਂ ਕਿਹਾ listen, and ਦੇਖੋ kids think that they are very smart. So he called me from Alberta. Oh madam, ਤੁਸੀਂ ਮੈਨੂੰ ਦੱਸਣੀ ਸੀ option, ਤੁਸੀਂ ਮੈਂ ਕਿਹਾ listen to me. First of all, I respect the fact that you are smart, but you need to know one thing, that I am in this industry for quite some time, and from काफी case लोग ਮੈਨੂੰ officer जानते हैं. all the way to this Yeah, so I said ki I'll be, I know ki your friend has already called me up. Not even, I would not tell him, but I said ki I know you're already in Alberta. So ਹੁਣ ਜਿੱਥੇ ਹੈਗੇ ਉੱਥੇ try to push the things around, and I wish you luck. And he said, madam ਨਹੀਂ ma'am ਉਹ ਤਾਂ ਮੈਂ ਤਾਂ ਆਪਣੇ ਉਹਦੇ relatives ਨੂੰ ਮਿਲਣ ਆਇਆ ਸੀ, this that. And I'm like, wow, you can make a story, and I'm not convinced enough to listen to the story. So he came you back can to go me. behind the scene ki chal ki ਰਿਹਾ ਪਿੱਛੇ actually, and that's a Yeah, good exactly. ability. Well, technically, in industry ਦੇ ਵਿੱਚ ਤੁਹਾਨੂੰ you have to be good at reading people, mindset ਨੂੰ ਸਮਝਣਾ. This is a part of our job as well, right? ਨਹੀਂ ਤਾਂ ਤੁਸੀਂ ਹਰ ਇੱਕ client ਤੇ time ਖਰਾਬ ਕਰਦੇ ਹੋ, or with the passage of time you learn ਕਿ ਵੀ not everybody would understand the amount of efforts you put in, and ਤੁਹਾਨੂੰ ਆਪਣਾ Very time ਖੁਦ right. ਹੀ manage. That is well said. Because you have to have some understanding of the keywords people say, and they tell it all. ਸਾਨੂੰ ਸ਼ਾਇਦ ਕਈ ਵਾਰੀ ਅਸੀਂ ਉਹਨੂੰ ਐਨਾਲਾਈਜ਼ ਨਹੀਂ ਕਰਦੇ, ਪਰ they tell it all. ਹੁਣ ਉਹ ਹਿਡਨ ਜਿਹੜੇ ਹੈਗੇ ਆ ਅਨਸੈਡ ਅਨਸਪੋਕਨ ਵਰਡ ਉਹ ਬੰਦੇ ਸੁਣ ਲੈਂਦੇ ਕਈ, ਐਂਡ ਆਈ ਨੋ ਵਨ ਪਰਸਨ ਹੂ ਇਜ਼ ਵੈਰੀ ਗੁੱਡ ਐਟ ਦੈਟ ਕਿ ਉਹ ਬੰਦਾ ਕਹਿ ਕੀ ਰਿਹਾ ਦੂਸਰੇ ਐਂਡ ਤੋਂ, ਈਵਨ ਜਸਟ ਔਨ ਦਾ ਫੋਨ ਕਾਲ ਦੇ ਕੈਨ ਫਿਗਰ ਆਊਟ ਕਿ ਇਹਦੇ ਮਾਈਂਡ ਚੱਲ ਕੀ ਰਿਹਾ. ਬਟ ਸੋ ਨਾਈਸ ਆਫ ਯੂ ਜੀ, ਥੈਂਕ ਯੂ ਵੈਰੀ ਮਚ ਫॉर ਗਿਵਿੰਗ ਅਸ ਟਾਈਮ. ਤੇ I would like you to leave your phone number yourself once again. Sure. So, audience, please reach me out at 647-465-8894, or you can always call me at 639-998-1992. We are just one call away, and we believe in providing very ethical and professional services. Thank you. That I know, otherwise you wouldn't be at PC24 show. Thank you very much, Gurleen. Thank you so much, Mr. Yeah, Paul thank you very Chimaji. much. Thank Take you. care. We'll take a Bye-bye. quick break and we'll come back with some information on market stats from Kitchener Waterloo Association Realtor. This will be about semi-detached homes, so stay tuned. We'll be here very soon. Are you thinking of selling your home? You are covered. From my experience of 14 plus years in the real estate industry, this is what I have come to know. There are three major concerns that any home seller would want their realtor to answer. Number one, how much is their home worth? Number two, how long will it take to sell their house? And number three,
what will the agent do to make it sell? I have answers to all these questions. To schedule your one-on-one appointment, call me at 647-424-0358. Once again, Paul Chima, broker with Remax Prime Properties. My phone number to call is 647-424-0358. Call me now and get moving. From a vast experience in immigration industry, this is what I've figured out. Clients want to know if their application is submitted in a timely fashion, what a representative can do to serve best interest of their client. Clients are informed on a regular basis about the progress of their application. We deliver what we promise. My phone number is 647-465-8894 or reach me out at 639-998-1992. Are you looking for a reliable legal office that can handle your closing in the most effective manner? If yes, please get in touch with Rakesh Joshi at 416-213-8600. Joshi Law Office provides all the legal advices about real estate law, business law, immigration laws, notarization and affidavits, wills and trust. Give them a call today, 416-213-8600. Are you the breadwinner for your family? Have you ever considered if something were to happen to you, what would happen to your wife, to your children, to your parents? If not, this is the time to call Kamaljeet Bhola at 647-772-1481. She is an amazing insurance advisor working with Beyond Care Insurance Solutions in Brampton, Ontario. Find out what best you can do your family while you can. Do not put this thing off till tomorrow. This could be very, very critical for your family's future. Are you thinking of a career change or adding another one to your portfolio? Well, you are thinking right. Call Sarabjit Luddar at 416-879-3039 from Beyond Care Insurance Solutions. She also deals in life, long-term, travel, critical illness, disability insurance. Give her a call today at 416-879-3039. This is what we can tell you. She will always give you the right advice and help you find out if being an insurance advisor is your piece of cake. PC24RETV is heard over so many different channels. If you want to promote your business for free, call me at 647-333-2273. You can also send your artwork to contact@paulchima.com. We are here to be partners in your business success. 647-333-2273. ਆਰ ਯੂ 324 RETV ਚ ਤੁਹਾਡਾ ਫਿਰ ਤੋਂ ਸਵਾਗਤ ਹੈ ਜੀ। ਅਸੀਂ ਗੱਲ ਕਰ ਰਹੇ ਸੀਗੇ, ਕੱਲ ਅਸੀਂ ਗੱਲ ਕੀਤੀ ਥੋੜੀ ਬਹੁਤੀ ਕਿ ਡੀਟੈਸਟ ਮਕਾਨਾਂ ਦੇ ਜਿਹੜੇ ਕਿ 2500 ਸਕੁਅਰ ਫੁੱਟ ਤੋਂ ਉੱਪਰ ਹੈਗੇ ਆ, 4 ਬੈਡਰੂਮ ਦੇ ਹੈਗੇ, 4 ਬਾਥਰੂਮ ਦੇ ਹੈਗੇ ਆ, ਜਿਹੜੇ ਕਿ 2010 ਤੋਂ ਬਾਅਦ ਦੇ ਬਣੇ ਹੋਏ ਆ, ਉਹਨਾਂ ਦੇ ਵਿੱਚ ਮਾਰਕੀਟ ਕਿੱਦਾਂ ਚੱਲ ਰਹੀ ਹੈ, ਕਿਚਨਰ ਵਾਟਰਲੋ ਐਸੋਸੀਏਸ਼ਨ ਆਫ ਰੀਅਲਟਰ ਦਾ ਡੇਟਾ ਕੀ ਕਹਿੰਦਾ। ਅੱਜ ਅਸੀਂ ਤੁਹਾਡੇ ਨਾਲ ਸਿਰਫ ਸੈਮੀ ਡਿਟੈਚਡ ਮਕਾਨਾਂ ਬਾਰੇ ਗੱਲ ਕਰਨੀ ਚਾਹਾਂਗੇ। ਸੈਮੀ ਡਿਟੈਚਡ ਮਕਾਨਾਂ ਦਾ ਇਸ ਵਕਤ ਕੀ ਹਿਸਾਬ ਕਿਤਾਬ ਚੱਲ ਰਿਹਾ ਕਿ ਉਹਨਾਂ ਦੀਆਂ ਕੀਮਤਾਂ ਕਿੱਧਰ ਨੂੰ ਜਾ ਰਹੀਆਂ, ਕਿਵੇਂ ਜਾ ਰਹੀਆਂ। ਸੋ ਅਸੀਂ ਗੱਲ ਕਰਾਂਗੇ ਉਹਨਾਂ ਸੈਮੀ ਡਿਟੈਚਡ ਹਾਊਸਿਸ ਦੀ ਜਿਹੜੇ ਕਿ 2000 ਤੋਂ 2500 ਸਕੁਅਰ ਫੁੱਟ ਦੇ ਵਿੱਚ ਹੈਗੇ ਆ, ਜਾਂ ਅਸੀਂ 1500 ਤੋਂ ਉੱਪਰ ਲਾ ਲੈਂਦੇ ਹਾਂ। ਆਈ ਜਸਟ ਵਾਂਟ ਟੂ ਮੇਕ ਡੇਟਾ ਵੈਰੀ ਸਪੈਸੀਫਿਕ। ਸੋ 1500 ਤੋਂ 2000 ਸਕੁਅਰ ਫੁੱਟ ਦੀ ਅਸੀਂ ਪਹਿਲੀ ਸਲੋਟ ਬਾਰੇ ਗੱਲ ਕਰਾਂਗੇ। ਸਾਡੇ ਕੋਲ 6 ਮਿੰਟ ਹੈਗੇ ਆ
ਤੇ 3 ਬੈਡਰੂਮ ਦੇ ਡੀਟੇਲਸਡ ਹੋਮ ਜਿਹੜੇ ਕਿ 2010 ਤੋਂ ਬਾਅਦ ਬਣੇ ਆ, ਜਿਨ੍ਹਾਂ 'ਚ ਘੱਟੋ ਘੱਟ 3 ਬਾਥਰੂਮ ਹੈਗੇ, ਠੀਕ ਹੈ, ਘੱਟੋ ਘੱਟ 3 ਬਾਥਰੂਮਸ ਹੈਗੇ ਆ, ਤੇ ਉਹਨਾਂ ਦੀ ਕੀਮਤ ਜਿਹੜੀ ਕਿੱਦਾਂ ਚੱਲ ਰਹੀ ਆ। ਸੋ ਸੈਮੀ 3 ਬੈਡਰੂਮ 2010 ਤੋਂ ਬਾਅਦ ਬਣੇ ਹੋਏ 1500 ਤੋਂ 2000 ਸਕੁਅਰ ਫੁੱਟ ਦੇ ਵਿੱਚ, 3 ਬਾਥਰੂਮ ਦੇ ਨਾਲ, 3 ਬੈਡਰੂਮ ਦੇ ਨਾਲ, ਉਹਨਾਂ ਦੀ ਕਿਚਨਰ ਵਾਟਰਲੂ ਦੇ ਵਿੱਚ ਇਸ ਵਕਤ ਜਿਹੜੀ ਐਵਰੇਜ ਕੀਮਤ ਚੱਲ ਰਹੀ ਹੈ ਉਹ ਚੱਲ ਰਹੀ ਹੈ 8,65,000 ਦੇ ਕੋਲ। ਇਹ ਜਿਹੜੀ ਕੀਮਤ ਆ ਇਹਨਾਂ ਮਕਾਨਾਂ, ਸੌਰੀ ਇਹ ਮੀਡੀਅਨ ਹੈ, ਇਸ ਮੀਡੀਅਨ ਪ੍ਰਾਈਸ ਰੇਂਜ। ਇਹ ਜਿਹੜੀ ਮੀਡੀਅਨ ਪ੍ਰਾਈਸ ਰੇਂਜ ਹੈਗੀ ਆ ਇਹ ਪਿਛਲੇ ਸਾਲ ਨਾਲੋਂ 1.6% ਵਧੀ ਹੈ। ਮਤਲਬ ਲੋਕੀ ਸੈਮੀ ਖਰੀਦ ਰਹੇ ਆ 1500 ਤੋਂ 2000 ਸਕੁਅਰ ਫੁੱਟ ਦੇ ਵਿੱਚ, ਜਿਹੜੇ ਕਿ 2010 ਤੋਂ ਬਾਅਦ ਬਣੇ ਆ, 3 ਬੈਡਰੂਮ ਆ, 3 ਬਾਥਰੂਮ ਆ, ਠੀਕ ਹੈ ਨਾ ਜੀ। ਤੇ ਉਹਨਾਂ ਦੀ ਜਿਹੜੀ ਕੀਮਤ ਲੋਕੀ ਪੇ ਕਰ ਰਹੇ ਆ ਜ਼ਿਆਦਾਤਰ 8,65,000, ਜਿਹੜੀ ਕਿ 1.6% ਅਪ ਆ। ਆਲ ਓਵਰ 800 ਇਹ 7,02,000 ਆ, ਜਿਹੜੀ ਕਿ 21% ਜਿਹੜੀ ਹੈ ਪਿਛਲੇ ਸਾਲੋਂ ਘਟੀ ਹੈ। ਜੇ ਹੁਣ ਅਸੀਂ ਐਵਰੇਜ ਕੀਮਤ ਦੀ ਗੱਲ ਕਰੀਏ, ਮੀਡੀਅਨ ਨੂੰ ਛੱਡ ਕੇ ਅਸੀਂ ਐਵਰੇਜ ਤੇ ਆ ਜਾਈਏ, ਤੇ ਐਵਰੇਜ ਕੀਮਤ ਵੀ ਇਹਨਾਂ ਮਕਾਨਾਂ ਦੀ 8,65,000 ਜਾ ਰਹੀ ਹੈ। ਮਤਲਬ ਜਿਸ ਐਵਰੇਜ ਕੀਮਤ ਤੇ ਲਿਖਿਆ ਜਾ ਰਿਹਾ ਹੈ, ਲਿਸਟ ਕੀਤਾ ਜਾ ਰਿਹਾ, ਉਸੇ ਐਵਰੇਜ ਕੀਮਤ ਮੀਡੀਅਨ ਕੀਮਤ ਉੱਤੇ ਇਹ ਬਾਏ ਕੀਤੇ ਜਾ ਰਹੇ ਆ। ਤੇ ਇਹ ਜਿਹੜੀ ਐਵਰੇਜ ਵੀ ਹੈਗੀ ਆ ਕੀਮਤ, ਇਹ ਪਿਛਲੇ ਸਾਲ ਨਾਲੋਂ ਇਹ ਵੀ 1.6% ਵਧੀ ਹੋਈ ਹੈ। ਸੋ 7,19,214 ਆਲ ਓਵਰ 800 ਡੇਟਾ, ਜਿਹੜਾ ਕਿ 18, 19, 20 ਬੋਰਡਾਂ ਦਾ ਡੇਟਾ ਹੈਗਾ ਉਹਦੇ ਹਿਸਾਬ ਨਾਲ। ਤੇ ਜਿਹੜੀਆਂ ਸੇਲਾਂ ਇਸ ਪ੍ਰਾਈਸ ਰੇਂਜ ਹੋਈਆਂ ਨੇ ਉਹ ਇੱਕੋ ਹੋਈ ਹੈ, ਇਸੇ ਕਰਕੇ ਜਿਹੜਾ ਉਹ 8 ਐਵਰੇਜ ਵੀ ਹੈ ਤੇ 8 ਮੀਡੀਅਨ ਵੀ ਹੈ। ਪਰ ਸਾਰੇ 800 ਦੇ ਵਿੱਚ ਕੋਈ 14 ਮਕਾਨ ਵਿਕੇ ਆ, ਜਿਹੜੇ ਕਿ ਕਹਿੰਦੇ ਆ ਕਿ ਪਿਛਲੇ ਸਾਲ ਨਾਲੋਂ 100% ਅਪ ਆ। ਤੇ ਕਿਚਨ ਔਰ ਵਾਟਰ ਦੇ ਵਿੱਚ ਕੋਈ ਗ੍ਰੇਡੇਸ਼ਨ ਨਹੀਂ, ਪਿਛਲੇ ਸਾਲ ਵੀ ਇੰਨੀਆਂ ਵਿਕੀਆਂ ਸੀ ਇਸ ਮਹੀਨੇ 'ਚ, ਹੁਣ ਵੀ ਉਨੀਆਂ ਵਿਕੀਆਂ। ਸੋ ਇਹ ਨੰਬਰ ਆਫ ਸੇਲ ਦੀ ਗੱਲ ਕਰਦੇ ਆ। ਇਹ ਜਿਹੜੇ ਮਕਾਨ ਹੈਗੇ ਆ, ਜਿਹੜਾ ਵੀ ਮਕਾਨ ਵਿਕਿਆ, ਇਹ ਵਿਕਿਆ ਕਿਚਨ ਔਰ ਵਾਟਰਲੂ ਦੇ ਵਿੱਚ ਐਵਰੇਜ ਤੌਰ ਦੇ ਉੱਤੇ ਕੋਈ 70 ਦਿਨਾਂ ਦੇ ਅੰਦਰ ਅੰਦਰ। 800 ਦਾ ਰਿਕਾਰਡ ਹੈਗਾ ਜੀ 19 ਦਿਨਾਂ ਦਾ। ਸੋ ਜਿਹੜੀ ਅਸੀਂ ਨਵੀਆਂ ਲਿਸਟਿੰਗਾਂ ਦੀ ਗੱਲ ਕਰਦੇ ਹਾਂ, ਇਸ ਵਕਤ ਨਵੀਆਂ ਲਿਸਟਿੰਗਾਂ ਜਿਹੜੀਆਂ ਕਿਚਨ ਔਰ ਵਾਟਰਲੂ ਦੇ ਵਿੱਚ ਉਹ ਜਿਹੜੀਆਂ ਨਹੀਂ ਹੈਗੀਆਂ, ਜ਼ੀਰੋ ਨੇ ਇਸ ਰੇਂਜ ਦੇ ਵਿੱਚ। ਹੁਣ ਆਪਾਂ ਥੋੜ੍ਹਾ ਜਿਹਾ ਸਾਈਜ਼ ਚੇਂਜ ਕਰਦੇ ਹਾਂ, ਅਸੀਂ 2000 ਤੋਂ 2500 ਸਕੁਅਰ ਫੁੱਟ ਚਲੇ ਜਾਂਦੇ ਹਾਂ। ਇਹਦੇ ਵਿੱਚ ਵੀ ਸਾਡੇ ਕੋਲ ਜਿਹੜੀ ਐਜ਼ ਔਨ ਟੁਡੇ ਲਿਸਟਿੰਗ ਨਹੀਂ ਹੈਗੀ, ਜਿਹੜੀਆਂ ਕਿ ਆਪਣੀਆਂ 800 ਦੇ ਵਿੱਚ 7 ਅਵੇਲੇਬਲ ਹੈਗੀਆਂ ਨੇ। ਤੇ ਹੁਣ ਜਿਹੜੀਆਂ ਅਸੀਂ ਗੱਲ ਕਰੀਏ ਕਿ ਸੇਲ ਪ੍ਰਾਈਸ ਕੀ ਚੱਲ ਰਿਹਾ ਇਹਨਾਂ ਲਿਸਟਿੰਗਾਂ ਦਾ, ਸੇਲ ਪ੍ਰਾਈਸ ਜਿਹੜਾ ਹੈਗਾ ਸਾਡੇ ਕੋਲ ਕੋਈ ਕਲੀਅਰ ਡੇਟਾ ਨਹੀਂ ਹੈ, ਕਿਉਂਕਿ ਜਿਵੇਂ ਆਪਾਂ ਗੱਲ ਕੀਤੀ ਹੈ ਕਿ ਸਾਨੂੰ ਇਹ ਨਹੀਂ ਪਤਾ ਕਿ ਕਿੰਨੇ ਕੁ ਲਿਸਟਿੰਗਾਂ ਅਵੇਲੇਬਲ ਹੈ, ਕਿੰਨੇ ਕੁ ਨਹੀਂ। ਸੋ 2000 ਤੋਂ ਹਾਂ ਅਸੀਂ ਜੇ ਪਿੱਛੇ ਚਲੇ ਜਾਂਦੇ ਹਾਂ, 2009 ਤੋਂ ਪਿੱਛੇ ਚਲੇ ਜਾਂਦੇ, ਜਿਹੜੇ 2000 ਤੋਂ ਬਾਅਦ ਦੇ ਮਕਾਨ ਬਣੇ ਹੋਏ ਆ ਉਹਨਾਂ ਨੂੰ ਵਿੱਚ ਲੈ ਲੈਂਦੇ ਹਾਂ, ਠੀਕ ਹੈ। ਜਾਂ ਅਸੀਂ 1990 ਤੋਂ ਸ਼ੁਰੂ ਕਰ ਲੈਂਗੇ, ਜਿਹੜੇ ਉਦੋਂ ਦੇ ਮਕਾਨ ਬਣੇ ਹੋਏ ਆ, ਉਦੋਂ ਤੋਂ ਲੈ ਕੇ ਹੁਣ ਤੱਕ ਜਿਹੜੇ 3 ਬੈਡਰੂਮ ਦੇ 3 ਬਾਥਰੂਮ ਦੇ 1990 ਤੋਂ ਬਾਅਦ ਦੇ ਮਕਾਨ ਬਣੇ ਆ, ਉਹਨਾਂ ਦੀ ਕੀਮਤ ਜਿਹੜੀ ਹੈ ਮੀਡੀਅਨ 8,52,240 ਹੈ, ਠੀਕ ਹੈ ਜੀ। ਤੇ ਉਹਦੀਆਂ ਜਿਹੜੀਆਂ ਸੇਲਾਂ ਦਰਜ ਕੀਤੀਆਂ ਗਈਆਂ ਨੇ ਉਹ ਕੋਈ 2 ਸੇਲਾਂ ਦਰਜ ਕੀਤੀਆਂ ਗਈਆਂ ਨੇ। ਸੋ ਇਹਦੇ ਵਿੱਚ ਵੀ ਕੋਈ ਏਡੀਆਂ ਸੇਲਾਂ ਨਹੀਂ ਹੋ ਰਹੀਆਂ। ਮਤਲਬ ਇਹ ਹੈ ਕਿ ਸੈਮੀ ਦੇ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਆ ਰਹੀ ਹੈ। ਲੋਕੀ ਪ੍ਰੈਫਰ ਕਿਹਨੂੰ ਕਰ ਰਿਹਾ, ਡੀਟੇਲਸ ਨੂੰ ਕਰ ਰਿਹਾ। ਤੇ ਡੀਟੇਲਸ ਦੇ ਵਿੱਚ ਸਾਡੇ ਕੋਲ ਇਸ ਸਕੁਅਰ ਫੁੱਟ, ਵੱਡੀ ਸਕੁਅਰ ਫੁੱਟ ਦੇ ਉੱਤੇ ਕੋਈ ਮਕਾਨ ਅਵੇਲੇਬਲ ਨਹੀਂ ਗਾ। 4 ਬੈਡਰੂਮ ਦਾ ਹੋਏ, ਵੀ ਡੋਂਟ ਹੈਵ ਐਨੀ। ਸੋ ਬੇਸਿਕਲੀ ਗੱਲ ਇਹ ਹੈ ਕਿ ਸੈਮੀ ਡਿਟੈਚ ਦੀ ਜਿਹੜੀ ਹੈਗੀ ਹੈ ਡਿਮਾਂਡ ਵੈਸੇ ਨੈਚੁਰਲ ਹੈ। ਪੀਪਲ ਪ੍ਰੈਫਰ ਵੈਨ ਦੇ ਅਪਗ੍ਰੇਡ ਦੇ ਪ੍ਰੈਫਰ ਡੀਟੇਲਸਡ ਹੋਮ, ਥੋੜ੍ਹੀ ਜਿਹੀ ਪ੍ਰਾਈਵੇਸੀ ਮਿਲ ਜਾਂਦੀ ਉਹਨਾਂ ਨੂੰ। ਤੇ ਨਵੇਂ ਲਿਸਟਿੰਗ ਇਸ ਵਕਤ ਸਾਡੇ ਕੋਲ ਕਿਚਨ ਔਰ ਵਾਟਰਲੂ ਦੇ ਵਿੱਚ 3 ਬੈਡਰੂਮ ਦੀਆਂ ਕੋਈ ਇਸ ਵਕਤ ਸਿਰਫ 1 ਹੀ ਅਵੇਲੇਬਲ ਹੈ, ਠੀਕ ਹੈ। ਜੇ ਤੁਸੀਂ ਇਹਦੇ ਬਾਰੇ ਹੋਰ ਡਿਟੇਲ ਲੈਣੀ ਚਾਹੋ ਤਾਂ ਮੈਨੂੰ ਤੁਸੀਂ ਕਾਲ ਕਰ ਸਕਦੇ ਹੋ, ਐਂਡ ਯੂ ਕੈਨ ਗਿਵ ਮੀ ਸ਼ਾਊਟ ਐਟ 647-424-0358। ਅਸੀਂ ਇਸ ਵਕਤ ਪ੍ਰੋਗਰਾਮ ਨੂੰ ਸਮਾਪਤ ਕਰਨ ਲੱਗੇ ਹਾਂ ਜੀ। ਕੱਲ ਸਾਡੇ ਸ਼ਨੀਵਾਰ ਨੂੰ ਸਾਡੇ ਨਾਲ ਜੁੜਦੇ ਜੀ ਕਮਲ ਭੋਲਾ ਜੀ। ਉਮੀਦ ਹੈ ਸਾਡੇ ਨਾਲ ਜੁੜਨਗੇ ਉਹ।
ਪਿਛਲੀ ਵਾਰੀ ਉਹਨਾਂ ਦੀ ਤਬੀਅਤ ਢਿੱਲੀ ਹੋ ਗਈ ਸੀ, ਨਹੀਂ ਆ ਸਕੇ, ਉਹਨਾਂ ਨੇ ਮਾਫੀ ਮੰਗੀ ਸਾਡੇ ਕੋਲੋਂ ਤੇ ਤੁਹਾਡੇ ਸਾਰਿਆਂ ਕੋਲੋਂ। ਤੇ ਠੀਕ ਹੈ, ਸਿਹਤਾਂ ਉੱਪਰ ਨੀਚੇ ਹੁੰਦੀਆਂ ਰਹਿੰਦੀਆਂ। ਕੱਲ੍ਹ ਨੂੰ ਸਾਡੇ ਨਾਲ ਕੁਛ ਨਾ ਕੁਛ ਚੰਗੀਆਂ ਗੱਲਾਂ ਕਰਨਗੇ ਆਪਣੇ ਬਿਜ਼ਨਸ ਬਾਰੇ, ਇੰਸ਼ੋਰੈਂਸ ਬਾਰੇ, ਤੇ ਤੁਹਾਨੂੰ ਮੌਕਾ ਮਿਲੂਗਾ ਉਹਨਾਂ ਨੂੰ ਇਵੈਲੂਏਟ ਕਰਨ ਦਾ ਕਿ ਤੁਹਾਡੇ ਵਾਸਤੇ ਉਹ ਕਿੱਦਾਂ ਸਹੀ ਪ੍ਰੋਫੈਸ਼ਨ ਹੋ ਸਕਦਾ ਹੈ ਇੰਸ਼ੋਰੈਂਸ ਫੀਲਡ ਦੇ ਵਿੱਚ। ਸੋ ਜਾਣ ਤੋਂ ਪਹਿਲਾਂ ਹਮੇਸ਼ਾ ਵਾਂਗ ਅਸੀਂ ਉਹਨਾਂ ਸਾਰੇ ਪਰਿਵਾਰਾਂ ਦੇ ਦੁੱਖ ਦੇ ਵਿੱਚ ਸ਼ਰੀਕ ਹੋਣਾ ਚਾਹਾਂਗੇ ਜਿਨ੍ਹਾਂ ਨੇ ਆਪਣੇ ਪਰਿਵਾਰ ਦਾ ਕੋਈ ਜੀ ਗਵਾ ਲਿਆ, ਉਸ ਅਕਾਲ ਪੁਰਖ ਦੀ ਚਰਨੀ ਜਾ ਲੱਗਿਆ, ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ। ਆਪਣੀ ਜ਼ਿੰਦਗੀ ਪੂਰੀ ਜੀ ਕੇ ਗਈ ਹੈ ਜੀ। ਸਾਡੀਆਂ ਜਿਹੜੀਆਂ ਤੁਹਾਡੇ ਨਾਲ ਸੋਚਾਂ ਜੁੜੀਆਂ ਨੇ ਜੀ, ਅਸੀਂ ਆਪਣੀਆਂ ਦਿਲੋਂ ਕੰਡੋਲੈਂਸਿਸ ਭੇਜਦੇ ਹਾਂ। ਅਸੀਂ ਅਰਦਾਸ ਕਰਦੇ ਹਾਂ ਉਸ ਪਰਮਾਤਮਾ ਅੱਗੇ, ਉਸ ਅਕਾਲ ਪੁਰਖ ਅੱਗੇ ਕਿ ਵਿਛੜੀ ਰੂਹ ਨੂੰ ਆਪਣੇ ਚਰਨੀ ਨਿਵਾਸ ਬਖਸ਼ੇ ਤੇ ਤੁਹਾਨੂੰ ਇਸ ਸਦਮੇ ਤੋਂ ਬਾਹਰ ਕੱਢੇ। ਆਗਿਆ ਦਿਓ ਜੀ, ਕੱਲ੍ਹ ਮੁਲਾਕਾਤ ਹੋਏਗੀ ਤੁਹਾਡੇ ਨਾਲ 8:30 ਵਜੇ। ਐਤਵਾਰ ਨੂੰ ਸਾਡਾ ਪ੍ਰੋਗਰਾਮ ਇਸ ਵਕਤ ਫਿਲਹਾਲ ਅਸੀਂ ਬੰਦ ਰੱਖਿਆ ਹੋਇਆ, ਤੇ ਸੋਮਵਾਰ ਫਿਰ ਤੁਹਾਨੂੰ ਮਿਲਾਂਗੇ ਮੰਡੇ ਟੂ ਸੈਟਰਡੇ 8:30 ਤੋਂ 9:30 ਵਜੇ ਔਨ 5 TV ਨੋਟ ਚੈਨਲਸ, 5 ਸੋਸ਼ਲ ਚੈਨਲਸ, ਜਿਨ੍ਹਾਂ 'ਚ ਕਿ YouTube ਦੇ ਉੱਤੇ ਚੈਨਲ ਹੈ ਜੀ PC24RETV, ਫੇਸਬੁੱਕ 'ਤੇ ਚੈਨਲ ਹੈ PC24RETV, ਟਿਕਟੋਕ 'ਤੇ P ਚੀਮਾ 63 ਦੇ ਨਾਮ ਨਾਲ ਚੱਲ ਰਹੇ ਜੀ ਅਸੀਂ ਉੱਥੇ, ਉਸ 'ਤੇ ਅਸੀਂ ਲਾਈਵ ਹੁੰਦੇ ਹਾਂ। ਉਸ ਤੋਂ ਬਾਅਦ ਅਸੀਂ ਲਾਈਵ ਹੁੰਦੇ ਹਾਂ ਲਿੰਕਡਇਨ ਦੇ ਉੱਤੇ, ਫਿਰ ਹੁੰਦੇ ਹਾਂ ਆਪਣਾ ਟਵਿੱਟਰ ਦੇ ਉੱਤੇ। ਸੋ ਅਸੀਂ YouTube, ਫੇਸਬੁੱਕ, ਟਿਕਟੋਕ, ਲਿੰਕਡਇਨ, ਟਵਿੱਟਰ 'ਤੇ ਹਰ ਰੋਜ਼ ਇੱਕੋ ਸਮੇਂ ਲਾਈਵ ਹੁੰਦੇ ਆ। ਤੁਸੀਂ ਸਾਨੂੰ ਇੱਥੇ ਕੁਐਸਚਨ ਪੁੱਛ ਸਕਦੇ ਹੋ ਪ੍ਰੋਗਰਾਮ ਦੇ ਦੌਰਾਨ, ਕਾਲ ਕਰ ਸਕਦੇ ਹੋ 6478011518 ਦੇ ਉੱਤੇ। ਤੁਸੀਂ ਕਦੇ ਵੀ ਸਾਨੂੰ ਰੀਚ ਆਊਟ ਕਰ ਸਕਦੇ ਹੋ। ਆਗਿਆ ਲੈਣੀ ਚਾਹਾਂਗੇ ਜੀ। ਸਤਿ ਸ਼੍ਰੀ ਅਕਾਲ। ਕੱਲ੍ਹ ਮੁਲਾਕਾਤ ਤੁਹਾਡੇ ਨਾਲ ਹੁੰਦੀ।